चिमारू के नए वीडियोस के लिए सब्सक्राइब कीजिए और बेल आइकन को दबाना न भूलें। शराब पीना सेहत लिए हानिकारक है। जो लेना मैथों ले ला, रब दा वास्ता तैनू मेरी जान बख्श दे। जान बख्श दे जेड़ा बंदा अपनी जबान तमक रे अनुभग्र सिंह इस धरती ते जीवन दा कोई हक नहीं दिंदा नहीं दिंदा। आए दलेर सिंगा मैं तम मरिया देवी अंगूठे लवा ले तू ते फिर भी जूना वे अली। हाँ जी। अंगूठा लवा वे बुरिया। हाँ पर भैया ये दे दे तेल छिड़क ये दी डोली तोड़िए तेल छिड़क सिरिया लवा साले दा गूठा ओ मामा फाड़े नू हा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 ह
यार कीर्त, साड़ी मजदूरी कदों पल्ले पाएगा तू? यार तड़के दा चार बार कपड़ा मरवा लिया तू जीप ते, साले भुखे अड मारते यार, बोलता नहीं। ओ तू मजदूरी दस दे अपनी, ओ तू घसुन खा, गाला खा, छित्तर खा, लफड़ खा, भौंक की खावेगा, ओ तेरी जान नू ठुड्डियां दा घाटा है। ओ देखो ए, तेरे लिए कुछ लगती आ रही है। मेरे रांझे दा बस यार तां तेरी चूरी उड़ीकी जांदे सी। क्यों करे पक्कियां नहीं कि दित्तियां नहीं किसे ने? वो जट तां हुण हीर दियां लियांदियां ते गिज गया, कर दियां तां स्वाद ही नहीं लगदियां। कोई काम कार भी कर लिया कर, वो बिजू जे नू लेके सारा दिन जीप ते ही फिरदा रहना है। वो जट्टां दे पुत्त काम कार नहीं करदे हुंदे, जे जट्टां दे पुत्त काम करन लग पण ते पंजाब दे सारे भैये भुखे नहीं मर जाएंगे। चल चल बालिया फुकरिया ना मार, कॉलेज जा लेंदे मैनू, लेट हो जाना मैं, छेती खा लो। चल चंगा, आ ले तेरी चूरी ते मैं चल ली। ओए होए, जद भी जानी है जट दी जान कड के लै जानी है। ओ पाला सिया करी आ। ओए आजो मेंबर ओ लंगे ओ, इत्थे केड़ा झांजराली बैठी है जेड़े कुंडे लाउणे आ। आ गए भाई, आजो आजो भी लंगे ओ, बैठो। ओ कैवें मेंबर साहब, अज कैवें साडा घर दिस पिया? ओ दर्शन दे रोले पिछे आए सी। दर्शन दा मेरा कोई रोला ही नहीं। दर्शन बेचारा गरीब बंदा, जिहड़ी तू इहदी जमीन नप्पी फिरदा ना, वह इहनू वापस कर दे। ओए नाले बथेरी वाह खाली, वह किहड़ा छोटा साला जमीन दर्शन दी है? इहदा बुढ़ा मैनू बै करके दे के गया सी। बापू दी दारू पीण दी लत दा नजायज फायदा चक के तुसी। दारू मुफ्ती नहीं मिलदी, टावे लगदे आ टावे। थोड़ा बुढ़ा तली ते धरा गल गया, नीले नीले नोट लंडे चले दे कन्न वरगे। वह तुसी बोलदे क्यों नहीं होए, थोड़े मूँह च की मौंदे अड़ गए? हाँ हाँ पंचायते, बाई तो पैसे लेके दारू पी के डिग्या रहिंदा सीगा दर्शन दा प्यो। जिन्ना चिर पैसे नहीं ना मिलदे सी उन्ना चिर उठदा नहीं सी इत्थों। आहो ओ नाले गल सुनो दर्शना, किन्नी वार शराबी बुढ़े नू तेरे घरे छड्ड के आए सी, तैनू तां पता ही है सारा। ओ टके रहो तुसी, मामा गवाह ते भेड़ां पूरियां, सारा पिंड जानदा थानू वड्डे शाहूकारां नू। ओ साल्या मूंह संभाल के बोल, बैठो बूथा ना बना ली किते। साला होएगा तू, हाथ लाके तां विखा, दिने ही पंबू तारे ना विखाते तां मेरा ना भी दर्शन ना जानी। ਵੱਡਾ ਬਦਮਾਸ਼ ਬਣਦਾ, ਮੈਂ ਵਿਖਾਉਂ ਰੰਗ ਤੇਰੇ ਸਾਲੇ ਨੂੰ। ਇਹ ਕੀ ਖੜਾ ਕਤੀੜਾ ਭੈਣ ਦੇ ਖਸਮਾਂ, ਮੈਂ ਕਿਹੜੇ ਪੈਜੇ ਤੇਰੇ ਕਸੂਤੀ ਥਾਂ ਤੇ, ਮੇਰੇ ਪੁੱਤ ਸਿਰ ਫੜ ਕੇ ਰੱਖਤਾ। ਕੁੜੀਏ ਜ਼ਿਆਦਾ ਬੋਲੀ ਨਾ ਤੇ ਫੜ ਕੇ ਗੁੱਤਰੀ ਸਾਰੇ ਵਿਹੜੇ ਦੇ ਵਿੱਚ ਕੜੀਸੀ ਭਰੂ ਮੈਂ। ਓਏ ਪੰਚਾਇਤ ਦਾ ਲਿਆਇਆ ਤਾਂ ਰੱਖ ਲੈਂਦੇ, ਸ਼ਰਮ ਆਣੀ ਚਾਹੀਦੀ ਤੁਹਾਨੂੰ। ਨਹੀਂ ਤੂੰ ਆਪਦੇ ਜਿਹੜੇ ਭਰਵਈਏ ਨੂੰ ਲਿਆਉਣਾ ਆ, ਮੈਂ ਵੀ ਖੇਤ 'ਚ ਹੀ ਮਿਲੂੰਗਾ, ਦੇਖਦੇ ਕਿਹੜਾ ਸਾਲਾ ਖੇਤ 'ਚ ਵੜ ਕੇ ਵਿਖਾਊਗਾ। ਹਾਂ ਬਈ ਵਿਚੋਲਿਆ ਵੰਡ ਪੱਤੇ, ਨਾਲੇ ਗੱਲ ਸੁਣ ਲਓ ਕੰਨ ਖੋਲ ਕੇ ਇਸ ਵਾਰੀ।
ਜਿਹੜਾ ਭਾਬੀ ਬਣਿਆ ਉਹਨੂੰ ਗਾਣੇ ਤੇ ਘੁੰਡ ਕੱਢ ਕੇ ਨੱਚਣਾ ਪੈਣਾ। ਠੀਕ ਆ ਬਾਈ? ਆਪਾਂ ਤਾਂ ਤਿਆਰ ਆ ਬਾਈ, ਭਾਬੀ ਬਣਾ ਲਓ ਭਾਵੇਂ ਦਿਓਰ ਬਣਾ ਲਓ। ਚੱਲ ਵੰਡ ਫਿਰ ਪੱਤੇ। ਆਜੋ ਓਏ, ਆ ਕਿਹਨੂੰ ਲੈ ਕੇ ਆ ਗਿਆ? ਸਤਿ ਸ੍ਰੀ ਅਕਾਲ ਬਾਈਓ। ਸਤਿ ਸ੍ਰੀ ਅਕਾਲ ਬਾਈ। ਇਹ ਲਾਗਲੇ ਪਿੰਡ ਦਾ ਦਰਸ਼ਨ ਹੈ। ਅੱਛਾ। ਵਿਚਾਰਾ ਗਰੀਬ ਕਿਸਾਨ ਹੈ, ਇਹਦੀ ਜ਼ਮੀਨ ਤੇ ਜ਼ੋਰਾਵਰਾਂ ਨੇ ਕਬਜ਼ਾ ਕਰ ਲਿਆ। ਮੈਂ ਬੜੇ ਬਾਈ ਜੀ ਨੂੰ ਇਹਨੂੰ ਮਿਲਾਉਣ ਵਾਸਤੇ ਲੈ ਕੇ ਆਇਆ। ਠੀਕ ਹੈ ਬੇਲੀਆ, ਮਿਲਾਉਂਦੇ ਹਾਂ ਤੈਨੂੰ ਬਾਈ ਜੀ ਦੇ ਨਾਲ। ਦਰਸ਼ਨ ਸਿਆਂ, ਰੱਬ ਦੇ ਘਰੋਂ ਤਾਂ ਸ਼ਾਇਦ ਕਦੇ ਕੋਈ ਖਾਲੀ ਮੁੜ ਗਿਆ ਹੋਊਗਾ, ਪਰ ਸਾਡੇ ਬਾਈ ਜੀ ਦੀ ਹਵੇਲੀ 'ਚੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ। ਤੈਨੂੰ ਇਨਸਾਫ ਜ਼ਰੂਰ ਮਿਲੂਗਾ। ਜੇ ਚੂਹੇ ਖਾਣਿਆਂ ਨੇ ਫਣ ਚੁੱਕਣੇ ਸ਼ੁਰੂ ਕਰ ਦਿੱਤੇ ਤਾਂ ਉਹਨਾਂ ਨੂੰ ਫੇਣ ਦਾ ਵੱਲ ਵੀ ਚੰਗੀ ਤਰ੍ਹਾਂ ਜਾਣਦਾ। ਦੁੱਲਾ ਵੇਲੀ ਸਾਲਿਓ ਕੁੱਕੜ ਧਰਿਆ ਕੇ ਝੋਟਾ ਲਿਆਓ ਛੇਤੀ। ਉਹ ਲਿਆਇਆ ਬਾਈ ਜੀ। ਲਓ ਜੀ ਬਾਈ ਜੀ। ਓਏ, 100 ਲੰਡਾ ਲੁੱਚਾ ਮਰਿਆ ਤੇ 1 ਪਾਲਾ ਜੰਮਿਆ। ਆਇਆ ਸੀ ਵੱਡਾ ਜ਼ਮੀਨ ਛਡਾਉਣ, ਉਹ ਟੋਟਣ ਬਣਾ ਕੇ ਤੁਰ ਗਿਆ। ਉਹ ਮੈਂ ਤਾਂ ਵੱਡੇ ਵੱਡੇ ਖੱਬੀ ਖਾਨਾਂ ਨੂੰ ਨੱਥ ਪਾਲਾ, ਛੋਟੇ ਮੋਟੇ ਨੂੰ ਤਾਂ ਕਮੀ ਨੀ ਕੀ ਦੇਣਾ। ਤਾਂ ਤਾਂ ਬਾਈ ਅਸੀਂ ਤੈਨੂੰ ਘੈਂਟ ਸਮਝਦੇ ਹਾਂ। ਉਹਨੇ ਤਾਂ ਕੁੱਤੇ ਹਾਣੀ ਕਰਾ ਕੇ ਜਾਣਾ ਸੀ, ਭਾਲਦਾ ਸੀ ਸਾਲਾ ਝੋਟਿਆ ਕਰੋ ਲੱਸੀ। ਜੇ ਮੈਂ ਗਲਤ ਨਹੀਂ ਤਾਂ ਤੂੰ ਉਹੀ ਪਾਲਾ ਕਾਣਾ ਹੈ ਜਿਹੜਾ ਕਈ ਸਾਲ ਪਹਿਲਾਂ ਇੱਕ ਕੁੜੀ ਤੋਂ ਅੱਖ ਬਣਾ ਕੇ ਪਿੰਡ ਛੱਡ ਗਿਆ ਸੀ। ਉਹ ਤੀਵੀਆਂ ਤੋਂ ਲਿੱਤਰ ਖਾਣ ਵਾਲੇ ਜ਼ਮੀਨਾਂ ਦੇ ਕਬਜ਼ੇ ਕਦੋਂ ਤੋਂ ਕਰਨ ਲੱਗ ਪਏ ਡੱਡੀਏ? ਹੁਣ ਜੇ ਭੜੀ ਚਾਹੁਣਾ ਤਾਂ ਇਹ ਟਿੰਡ ਫੌੜੀ ਚੱਕ ਅਤੇ ਤਿੱਤਰ ਹੋ ਜਾ ਇੱਥੋਂ, ਨਹੀਂ ਤਾਂ ਜਾਣਦਾ ਕੀ ਜਾਣਦਾ ਕੀ ਕਰ ਲਏਗਾ ਤੂੰ।
ਅਜੇ ਪਿਓ ਦਾ ਪੋਤਾ ਤਾਂ ਕੱਲੇ ਪਾਲੇ ਨੂੰ ਜੱਫਾ ਪਾ ਕੇ ਵਿਖਾ, ਫੇਰ ਤੈਨੂੰ ਪਤਾ ਲੱਗੂ ਕਿ ਪਾਲਾ ਕਿਸ ਕੁੱਤੀ ਸ਼ਹਿਜ਼ਾਰਾ। ਓਏ ਇੰਨਾ ਲੰਗੌੜ ਖਾਨਾ ਇਕੱਠਾ ਕਰਕੇ ਤਾਂ ਮੇਮਣੇ ਵੀ ਸ਼ੇਰ ਬਣ ਜਾਣਾ। ਜਦ ਹੱਥ ਉੱਠਦਾ ਹੈ ਨਾ ਤਾਂ ਵੱਡਿਆਂ ਵੱਡਿਆਂ ਨੂੰ ਦੰਦਲਾਂ ਪੈ ਜਾਂਦੀਆਂ। ਤੇਰੀ ਤਾਂ ਔਕਾਤ ਹੀ ਕੀ ਹੈ ਡੱਡੀਏ? ਸਾਡੀ ਚੱਕ ਚੱਕ ਬਾਲੀ ਫੂਕ ਛੱਕ ਗਿਆ, ਹੁਣ ਇਹਦੇ ਚੰਗਾ ਛਤਰੌਲ ਫੇਰਿਆ ਲੈ। ਵੇਖੀ ਪਾਲੇ ਦੀ ਦਹਿਸ਼ਤ, ਕਿਸੇ ਦੀ ਚੂੰ ਤੱਕ ਦੀ ਆਵਾਜ਼ ਨਹੀਂ ਆਉਂਦੀ। ਆ ਕੇ ਪੇਂਦੂ ਬੇਰਾਂ ਨੂੰ ਝੜ ਝੜ ਡਿੱਗੀ ਜਾਂਦੇ ਆ। ਵਾਕਈ ਕਬਜ਼ਾ ਲੈਣਾ ਲੰਘਾਉਣਾਂ ਦਾ ਕੰਮ ਨਹੀਂ, ਵੈਲੀਆਂ ਦਾ ਹੀ ਕੰਮ ਹੈ। ਅੱਜ ਤੋਂ ਬਾਅਦ ਜੇ ਤੂੰ ਮੇਰੇ ਸਾਹਮਣੇ ਆਇਆ ਤਾਂ ਉਹ ਤੇਰੀ ਜ਼ਿੰਦਗੀ ਦਾ ਆਖਰੀ ਦਿਨ ਹੋਵੇਗਾ। ਆਪਣਾ ਜੁੱਲੀ ਤੱਪੜ ਚੱਕ ਤੇ ਤਿੱਤਰ ਹੋਏ ਮੈਥੋਂ ਉੱਠਿਆ ਨਹੀਂ ਜਾਂਦਾ ਯਾਰ, ਕਿੱਟੇ ਪਾਰ ਨਹੀਂ ਚੱਲਦੇ, ਅੱਖਾਂ ਮੂਹਰੇ ਭੰਬੂ ਤਾਰੇ ਜਾਈ ਜਾਂਦੇ। ਤੁਸੀਂ ਮੈਨੂੰ ਮੰਜੇ ਸਮੇਤ ਹੀ ਲੈ ਜਾਓ ਯਾਰ, ਮੰਜੇ ਸਮੇਤ ਹੀ ਚੱਕ ਲਓ, ਚੱਕ ਲਓ, ਛੇਤੀ ਚੱਕ ਲਓ ਮੈਨੂੰ। ਬਣਦਾ ਸੀ ਵੱਡਾ ਮਰੀਸ਼ ਪੁਰੀ। ਓਏ ਤੂੰ ਪੁੰਡਾਂ ਦੇ ਖੱਖਰ ਨੂੰ ਹੱਥ ਪਾ ਲਿਆ, ਤੈਨੂੰ ਡੰਗ ਵੱਜਣਾ ਹੀ ਵੱਜਣਾ, ਅੱਜ ਵੱਜੇ ਜਾਂ ਕੱਲ੍ਹ। ਕੀ ਹੋਇਆ? ਹਾਲੋ ਬਈ, ਆ ਗਿਆ ਪਿੰਡ ਦਾ ਰੇਡੀਓ, ਛੱਡੂ ਆ ਕੋਈ ਨਾ ਕੋਈ ਸ਼ੁਰਲੀ। ਓਏ ਸਿੱਬੂ, ਆਂਦੇ ਐ ਦੁੱਲੇ ਕਿਆਂ ਨੇ ਪਾਲੇ ਨੂੰ ਦਰਸ਼ਨ ਦੀ ਪੈਲੀ ਚ ਭਜਾਤਾ। ਸੱਚੀ ਮਾਰ ਮਾਰ ਕੇ ਲਿੱਦ ਕਰਤੀ ਸਾਲੇ ਦੀ। ਫੇਰ ਉਹ ਇਹਨਾਂ ਬੈਲੀਆਂ ਦੇ ਕੰਜਰ ਖਾਨੇ ਤੋਂ ਤਾਂ ਤੰਗ ਆਏ ਪਏ ਆ ਭਰਾਵਾ, ਇਹ ਵੀ ਕੋਈ ਬੰਦੇ ਵਾਲਾ ਕੰਮ ਆ, ਨਿੱਤ ਨਵਾਂ ਝੱਜੂ ਪਾਈ ਰੱਖਦੇ ਆ। ਪਰ ਦੁੱਲਾ ਹੈ ਤਾਂ ਗਰੀਬਾਂ ਦੇ ਪੱਖ ਦਾ। ਉਹ ਛੱਡ ਯਾਰ, ਆਪਾਂ ਕੀ ਲੈਣਾ, ਵੈਲੀ ਬੰਦਿਆਂ ਦਾ ਤਾਂ ਨਾਂ ਹੀ ਮਾੜਾ। ਐ ਨਾ ਕਹਿ ਬਾਈ, ਆਪਣੇ ਗਰੀਬਾਂ ਦਾ ਤਾਂ ਸਾਥੀ ਹੈ ਦੁੱਲਾ। ਉਹ ਤੁਸੀਂ ਛੱਡੋ ਯਾਰ, ਤੁਸੀਂ ਕਿਉਂ ਆਪਸ 'ਚ ਭਿੜੀ ਜਾਂਦੇ ਹੋ? ਤੈਨੂੰ ਕਿਹਾ, ਤੇਰੇ ਤਾਂ ਪਹਿਲੇ ਕੁੱਤੇ ਫੇਲ ਹੋਏ ਪਏ ਆ, ਤੂੰ ਆਪਣੇ ਸਾਈਕਲ ਦੀ ਚੈਨ ਚੜਾ, ਤੂੰ ਦੱਸ ਕੇ ਟਿੰਡੀਆਂ ਲੈਣੀਆਂ ਕਿਸੇ ਦੀ ਲੜਾਈ ਜਾਂ ਪੜ੍ਹਾਈ 'ਚ। ਜਾ ਤੂੰ, ਔਰ ਛੱਡੋ ਯਾਰ। ਮੈਂ ਅੱਜ ਆਪਣੇ ਸੋਹਣੇ ਜਿਹੇ ਪੁੱਤ ਨੂੰ ਆਪਣੇ ਹੱਥ ਨਾਲ ਚੂਰੀ ਬਣਾ ਕੇ ਖਵਾਉਣੀ ਆ। ਬੇਬੇ ਰੋਟੀ ਦਾ ਤਾਂ ਬਹਾਨਾ ਆ, ਅੱਜ ਫੇਰ ਕੋਈ ਮੈਨੂੰ ਭਾਸ਼ਣ ਦੇਣਾ ਹੋ। ਨਾ ਪੁੱਤ, ਮੇਰੀਆਂ ਮੱਤਾਂ ਨੂੰ ਤੂੰ ਭਾਸ਼ਣ ਦੱਸਦਾ ਆ, ਤੂੰ ਵੇਲੇ ਸਿਰ ਘਰ ਆ ਜਾਇਆ ਕਰ, ਮੈਨੂੰ ਤੇਰੀ ਫਿਕਰ ਲੱਗੀ ਰਹਿੰਦੀ ਆ। ਉਹ ਬੇਬੇ ਤੂੰ ਕਿਉਂ ਚਿੰਤਾ ਕਰਦੀ ਹੈ, ਤੇਰੇ ਪੁੱਤ ਦੀ ਤਾਂ ਹਵਾ ਵੱਲ ਨੂੰ ਵੀ ਕੋਈ ਝਾਕ ਨਹੀਂ ਸਕਦਾ। ਬਾਲੀਆਂ ਫੁਕਰੀਆਂ ਨਾ ਤੂੰ ਮਾਰਿਆ ਕਰ, ਅੱਛਾ ਬਸ ਕਰ। ਬੜਾ ਪਿਆਰ ਤੇ ਚੋਲ ਮੋਲ ਚੱਲ ਰਹੀ ਮਾਂ ਪੁੱਤ ਚ, ਭਾਬੀ ਥੋੜਾ ਜਿਹਾ ਲਾਡ ਸਾਡੇ ਲਈ ਵੀ ਰੱਖ ਲਿਆ ਕਰ। ਲਾਡ
आ जा चाचा आ जा, तू भी पा ला थोड़ा जा चोली च। तू ही रख। ओ कीरत, मां दियां झड़कां च लाड हुंदा। ओए करमू, जा रोटी लेके आ मेरे वास्ते। जी लिया जी। यार साढ़े महकमे की रिपोर्ट के मुताबिक पंजाब विच कब्जे लैन वाले दे केस वध ही जा रहे ने। जे इन्हां दी नकेल ना कसी सैकड़ों घर बर्बाद हो जाने। जनाब, जे हर पुलिस मुलाजम अपनी ड्यूटी इमानदारी नाल निभावे तां कब्जे तां दूर दी गल, पंजाब पुलिस की मर्जी तो बिना तां चिड़ी भी नहीं फर्क सकती। यार गल ते तेरी दमदार है, पर हर पुलिस मुलाजम तेरे वर्गा नहीं हुंदा ना। हाँ जनाब, जे हर पुलिस मुलाजम इस तरह सोचे तो पंजाब का भला ना हो जाए। सच भले तो याद आया, जदों मेरी पोस्टिंग बठिंडे सी ना, हाँ जी, तो कब्जा लैन वाली दो पार्टियां आपस भिड़ गई। मैं मौके वारदात ते पहुंच के दोहां नूं बड़ा समझाया, पर साले शराबिया ने मेरी गल ही ना सुनी। एक ने तो खाधे पीते मैनू ही धक्का मारता, बस फिर की सी, चढ़ गया गुस्सा मैनू भी। मैं ओ डांग वराई कुट कुट के सड़े का कचुंबर कड़ता। ओदू बाद ही मेरा नाम चौधरी डांगा वाला पै गया। वाह जनाब वाह। सत श्री अकाल जी। सत श्री अकाल जी। सत श्री अकाल जी। ਮੈਨੂੰ ਦਲੇਰ ਦੇ ਚਲੇ ਜਾਣ ਦਾ ਬਹੁਤ ਅਫਸੋਸ ਹੈ। ਮੈਂ ਦਲੇਰ ਨੂੰ ਵਾਪਸ ਤੇ ਨਹੀਂ ਲਿਆ ਸਕਦਾ, ਪਰ ਉਹਦੇ ਕਾਤਲਾਂ ਨੂੰ ਜੇਲ੍ਹ ਵਿੱਚ ਤੁੰਨ ਕੇ ਸਾਲਾਂ ਬੱਧੀ ਸੜਨ ਲਈ ਸਜ਼ਾ ਦੁਆ ਕੇ ਤੁਹਾਡੇ ਕਾਲਜ ਨੂੰ ਠੰਡ ਜ਼ਰੂਰ ਪਹੁੰਚਾ ਸਕਦਾ। ਪਰ ਇੱਕ ਗੱਲ ਸੱਚੋ ਸੱਚ ਦੱਸਣਾ, ਉਹਦਾ ਕਾਤਲਾਂ ਦੇ ਨਾਲ ਰੌਲਾ ਕੀ ਸੀ? ਬੁੱਗਰ ਦੀ ਜ਼ਮੀਨ ਸਾਡੀ ਜ਼ਮੀਨ ਨਾਲ ਲੱਗਦੀ ਸੀ। ਬੁੱਗਰ ਦਾ ਸਾਲਾ ਪੂਰਾ ਤੇ ਉਸਦਾ ਭਰਾ ਧੱਕੇ ਨਾਲ ਸਾਡੀ ਜ਼ਮੀਨ ਨੂੰ ਕੌਡੀਆਂ ਦੇ ਪਾਲ ਲੈਣਾ ਚਾਹੁੰਦੇ ਸੀ। ਘਰ ਵਾਲੇ ਤੇ ਦਬਾਅ ਪਾਉਂਦੇ ਰਹੇ ਪਾਉਂਦੇ ਰਹੇ, ਪਰ ਉਹ ਨਹੀਂ ਮੰਨਿਆ। ਉਹਨਾਂ ਹੰਕਾਰਿਆਂ ਨੇ ਮੇਰੇ ਘਰ ਵਾਲੇ ਨੂੰ ਸਾੜ ਕੇ ਮਾਰ ਦਿੱਤਾ। ਰੱਬਾ, ਕੀ ਕਹਿਰ ਗੁਜ਼ਾਰਿਆ ਮੇਰੇ ਟੱਬਰ ਤੇ। ਚੁੱਪ ਕਰ, ਹੌਸਲਾ ਰੱਖ। ਰੋਇਆ ਕੀ ਬਣਨਾ? ਹਾਂ, ਜੇ ਤੂੰ ਉਹਨਾਂ ਦੇ ਖਿਲਾਫ ਠੋਕ ਕੇ ਗਵਾਹੀ ਦੇਵੇ ਨਾ, ਤਾਂ ਪੁੱਤ ਮੇਰਿਆਂ ਨੂੰ ਮੈਂ ਵੀ ਨਹੀਂ ਨਿਕਲ ਦਿੰਦਾ। ਇੱਕ ਗੱਲ ਹੋਰ ਹੈ ਗੁੜੀਆ, ਤੂੰ ਕਿਸੇ ਤੋਂ ਡਰੀ ਨਾ, ਨਾ ਹੀ ਕਿਸੇ ਦਬਾਅ ਦੇ ਥੱਲੇ ਆ ਕੇ ਬਿਆਨ ਦਰਜ ਕਰਾਈ। ਸੱਚੀ ਸੱਚੀ ਇਤਲਾਹ ਦੇਈ। ਔਰ ਤੂੰ ਮੁਟਿਆਰ ਵੀ ਹੈ ਤੇ ਸੋਹਣੀ ਸੁਨੱਖੀ ਵੀ। ਅਸੀਂ ਵੀ ਧੀਆਂ ਪੈਣ ਵਾਲੇ, ਸਾਨੂੰ ਵੀ ਸੋਚਣਾ ਪੈਂਦਾ। ਕੱਲ੍ਹ ਨੂੰ ਤੇਰੇ ਨਾਲ ਕੋਈ ਚੰਗਾ ਮਾੜਾ ਹੋ ਜਾਏ ਤਾਂ ਉਹਨਾਂ ਦਾ ਕੀ ਜਾਂਦਾ, ਛੱਟੇ ਬਦਮਾਸ਼ਾਂ ਦਾ? ਉਹਨਾਂ ਕੰਜਰਾਂ ਨੇ ਮੇਰੇ ਬਾਪੂ ਨੂੰ ਜਿਉਂਦੇ ਜੀ ਅੱਗ ਲਾ ਕੇ ਮਾਰਤਾ। ਇਸ ਤੋਂ ਵੱਧ ਨਿਰਗਰ ਦੀ ਹੋਰ ਕੀ ਹੋ ਸਕਦੀ ਹੈ? ਤੁਸੀਂ ਮੇਰੇ ਬਿਆਨ ਲਓ, ਮੈਂ ਗਵਾਹੀ ਦੇਵਾਂਗੀ। ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਬਸ ਮੇਰੀ ਆਇਓ ਜਿੱਤ ਹੈ। ਠੀਕ ਹੈ ਫਿਰ ਮਲਕੀਤ। ਹਾਂਜੀ।
ਮਾਵਾ ਧੀਆਂ ਦੇ ਬਿਆਨ ਲੈ ਲੈ ਜੀ ਜਨਾਬ ਹਾਂਜੀ ਹੁਣ ਵੇਖਿਓ ਤੁਸੀਂ ਕਿਵੇਂ ਉਧੇੜਦਾ ਮੈਂ ਕਾਤਲਾਂ ਦੀਆਂ ਵੱਖੀਆਂ ਬਸ ਗਵਾਹੀ ਦੇਣ ਚ ਕੱਚ ਨਾ ਛੱਡਿਓ ਮੈਨੂੰ ਚੌਧਰੀ ਡਾਂਗਾਂ ਵਾਲਾ ਐਵੇਂ ਨਹੀਂ ਕਹਿੰਦੇ ਮਲਗੀਤ ਸਿਆਹ ਜੀ ਜਨਾਬ ਬਿਆਨਾਂ ਵਾਲੀ ਫਾਈਲ ਜਰਨੈਲ ਹਾਂਜੀ ਦੇ ਫਾਈਲ ਜਨਾਬ ਮੈਂ ਜ਼ਰਾ ਬੁੱਗਰ ਸਿੰਘ ਨੂੰ ਮਿਲ ਕੇ ਆਇਆ ਜਨਾਬ ਮੈਂ ਵੀ ਚੱਲਦਾ ਨਾਲ ਤੂੰ ਕੀ ਕਰੇਗਾ ਮੈਂ ਗਿਆ ਤੇ ਆਇਆ ਬਸ ਜਨਾਬ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਆਇਆ ਬੁੱਗਰ ਸਿਆ ਦਲੇਰ ਦੀ ਘਰਵਾਲੀ ਤੇ ਉਹਦੀ ਕੁੜੀ ਨੇ ਤੇਰੇ ਖਿਲਾਫ ਬਿਆਨ ਦਰਜ ਕਰਾਇਆ ਤੇਰੀਆਂ ਗੱਲਾਂ ਸੁਣ ਸੁਣ ਕੇ ਮੇਰੇ ਕੰਨ ਪੱਕ ਗਏ ਨੇ ਥਾਣੇਦਾਰਾ ਹਰ ਰੋਜ਼ ਕਸੀਆਂ ਪਿੱਟੀਆਂ ਫਾਈਲਾਂ ਲੈ ਆਉਣਾ ਕੋਈ ਨਵੀਂ ਗੱਲ ਹੈ ਤਾਂ ਦੱਸ ਨਵੀਂ ਗੱਲ ਇਹ ਹੈ ਬੁਗਰਾ ਮੈਂ ਦਲੇਰ ਦੀ ਕੁੜੀ ਦੀ ਅੱਖਾਂ ਵਿੱਚ ਬਦਲੇ ਦੇ ਪਾਂਬੜ ਮੱਚਦੇ ਦੇਖ ਕੇ ਆ ਰਿਹਾ ਉਹ ਨਹੀਂ ਛੱਡਦੀ ਤੈਨੂੰ ਬਾਕੀ ਤੂੰ ਸਮਝਦਾਰ ਹੈ ਤੈਨੂੰ ਇੱਕ ਪਤੇ ਦੀ ਗੱਲ ਦੱਸਾਂ ਇਹਨੂੰ ਲੜ ਬਣ ਨਹੀਂ ਜਨਾਨੀਆਂ ਦੀਆਂ ਗੱਲਾਂ ਦਾ ਬੜਾ ਗੁੱਸਾ ਨਹੀਂ ਕਰੀਦਾ ਤੇ ਨਾ ਹੀ ਇਹਨਾਂ ਤੇ ਬੜਾ ਗੌਰ ਕਰੀਦਾ ਸਮਝ ਗਿਆ ਕਿਉਂਕਿ ਇਹਨਾਂ ਦੀ ਮੱਤ ਕੁੱਤ ਪਿੱਛੇ ਹੁੰਦੀ ਹੈ ਆਲਾ ਪਾੜਾ ਥਾਣੇਦਾਰਾ ਇਹੋ ਜਿਹੀਆਂ ਫਾਈਲਾਂ ਰਿਪੋਰਟਾਂ ਤੇ ਐਫ ਆਈ ਆਰ ਹਜ਼ਾਰਾਂ ਬੁੱਗਰ ਦੇ ਖਿਲਾਫ ਲਿਖੀਆਂ ਗਈਆਂ ਤੇ ਸੜ ਕੇ ਸਵਾਹ ਹੋ ਗਈਆਂ ਚਲੋ ਬਈ ਗੱਡੀ 'ਚ ਬੈਠੋ ਜਨਾਬ ਬਿਆਨਾਂ ਵਾਲੀ ਫਾਈਲ ਕਿਤੇ ਅੰਦਰ ਤਾਂ ਨਹੀਂ ਭੁੱਲਿਆ ਜਨਾਬ ਆ ਕੀ ਮਲਕੀਤ ਸਿਆਂ ਮੇਰੇ ਕੰਮ ਵਿੱਚ ਤੂੰ ਬਹੁਤ ਹੀ ਦਖਲ ਅੰਦਾਜ਼ੀ ਨਾ ਦਿਆ ਕਰ ਚੱਲ ਬੈਠ ਅੰਦਰ ਚਲੋ ਬੈਠੋ ਛੇਤੀ ਠੰਡ ਰੱਖ ਪੂਰੇ ਠੰਡ ਜੋਸ਼ ਤੋਂ ਨਹੀਂ ਹੋਸ਼ ਤੋਂ ਕੰਮ ਲਓ ਪੈਗ ਚੱਕ ਠੰਡ ਕਾਹਦੀ ਰੱਖਾਂ ਲੱਖਿਆ ਮੇਰੇ ਤਾਂ ਤਨ ਮਨ ਦੇ ਵਿੱਚ ਅੱਗ ਲੱਗੀ ਪਈ ਹੈ ਸਾਲੇ ਪੁੱਛਾਂ ਚੱਕੀ ਫਿਰਦੇ ਆ ਬਾਈ ਮੈਂ ਤਾਂ ਸੋਚਦਾ ਸਾਰੇ ਟੱਬਰ ਨੂੰ ਨੰਗਾ ਕਰਕੇ ਗਲੀਆਂ 'ਚ ਘੁਮਾਈਏ ਠੀਕ ਹੈ ਨਾ ਭਾਂਜਿਆ ਉਹਨਾਂ ਨੂੰ ਕੀ ਪਤਾ ਲੱਗੂ ਕਿ ਸਾਡੇ ਖਿਲਾਫ ਬਿਆਨਬਾਜ਼ੀ ਦਾ ਨਤੀਜਾ ਕੀ ਹੈ ਓਏ ਖਾਮਖਾ ਪੰਗਾ ਪਾ ਕੇ ਆਪਾਂ ਦਲੇਰ ਕੀਆਂ ਜਨਾਨੀਆਂ ਨੂੰ ਫੂਲਨ ਦੇ ਵੀ ਨਹੀਂ ਬਣਾਉਣਾ ਟਿਕੇ ਰਹੋ ਪਰ ਤੂੰ ਹੀ ਰੋਕਤਾ ਚਾਚਾ ਮੈਂ ਤਾਂ ਦੁਪਹਿਰੇ ਸਾਰੇ ਟੱਬਰ ਨੂੰ ਮੱਕੀ ਦੇ ਦਾਣਿਆਂ ਵਾਂਗੂ ਭੁੰਨ ਦੇਣਾ ਸੀ ਹੁਣੇ ਭੁੰਨ ਦਿੰਦੇ ਹਾਂ ਟਿਕ ਜਾ
ਹੁਣ ਆਪਾਂ ਚੁੱਪ ਕਰਕੇ ਬੈਠੇ ਰਹੀਏ। ਦੱਸ ਵਜੇ ਬਾਈ ਤੁਸੀਂ ਕਿਹੜੀਆਂ ਸੋਚਾਂ 'ਚ ਬੈਠੇ ਹੋ? ਛੋਟੇ ਇੱਥੋਂ ਦੇ ਆਲੇ ਦੁਆਲੇ ਸਾ ਪਿੰਡਾਂ 'ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਬੁੱਗਲ ਸਿੰਘ ਦੇ ਖਿਲਾਫ ਕੋਈ ਗਵਾਹੀ ਦੇ ਸਕੇ, ਕੋਈ ਰਿਪੋਰਟ ਲਿਖਾ ਸਕੇ। ਮੈਂ ਇਹ ਸੋਚ ਰਿਹਾ ਛੋਟੇ ਕਿ ਕਿਉਂ ਨਾ ਇਸ ਲੰਡੀ ਬੁੱਚੀ ਦਾ ਸਿਰ ਕੱਢਣ ਤੋਂ ਪਹਿਲਾਂ ਹੀ ਵੱਢ ਦਿੱਤਾ ਜਾਵੇ। ਗੱਲ ਤਾਂ ਠੀਕ ਆ ਬਾਈ, ਮੈਂ ਇਹਨਾਂ ਨਾਲ ਇੰਨੀ ਭੈੜੀ ਕਰਾਂਗਾ ਕਿ ਸਾਡਾ ਨਾਂ ਸੁਣ ਕੇ ਹੀ ਲੋਕਾਂ ਦੇ ਕੱਛੇ ਪੀਲੇ ਹੋ ਜਾ ਕਰਨਗੇ। ਨਹੀਂ ਛੋਟੇ, ਜਦ ਤੱਕ ਮੈਂ ਜਿਉਂਦਾ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਕੱਲ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਹਮੇਸ਼ਾ ਹਮੇਸ਼ਾ ਲਈ ਹਨੇਰਾ ਕਰ ਦਿਆਂਗਾ। ਮੈਨੂੰ ਮਾਰਦੇ ਕਿਉਂ ਹੋ? ਮੈਨੂੰ ਇਹ ਤਾਂ ਦੱਸੋ ਮੇਰਾ ਕਸੂਰ ਕੀ ਹੈ? ਓਏ ਕੋਈ ਬਚਾਓ ਮੈਨੂੰ ਇਹਨਾਂ ਤੋਂ। ਹਾਏ ਬਾਬਾ, ਸੌ ਸੌ ਕੋਹਾਂ ਦੂਰੋਂ ਤੈਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ ਤੇ ਤੇਰਾ ਕਸੂਰ ਏ ਕਿ ਤੂੰ ਇਹ ਨਹੀਂ ਜਾਣਦਾ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਬੁੱਗਰ ਦਾ ਰਾਜ ਚੱਲਦਾ ਹੈ। ਕਦੋਂ ਕਿਹਨੂੰ ਮਾਰਨਾ ਹੈ, ਕਿੱਥੇ ਮਾਰਨਾ ਹੈ ਤੇ ਕਿਉਂ ਮਾਰਨਾ ਹੈ, ਇਹ ਰੱਬ ਮੈਨੂੰ ਪੁੱਛ ਕੇ ਕਰਦਾ ਹੈ। ਇਹ ਰੱਬ ਮੈਨੂੰ ਪੁੱਛ ਕੇ ਕਰਦਾ ਹੈ। ਕੰਜਰਾ ਛੱਡ ਦਿਓ, ਮੇਰੇ ਬਾਪੂ ਨੂੰ ਛੱਡ ਦਿਓ। ਪੂਰਿਆ, ਕਿਵੇਂ ਕੀਰਨੇ ਪਾਉਂਦੀ ਆ? ਜਾਪ ਨੀ ਬੇਬੇ, ਨੀ ਬੇਬੇ, ਨੀ ਜਿੱਤੀਏ ਇੱਧਰ ਨਾ ਆਈ, ਇਹਨਾਂ ਕੰਜਰਾਂ ਨੇ ਤੈਨੂੰ ਛੱਡਣਾ ਨਹੀਂ। ਬੱਚਾ ਦੀਆ ਬੱਚਾ ਪਾਂਜਾ, ਫੜ ਲਾ ਕਬੂਤਰੀ ਨੂੰ, ਪੱਟ ਦੇ ਖੰਭ ਸਾਲੀ ਦੇ। ਅੱਜ ਨਹੀਂ ਜਾਣ ਦਿੰਦਾ ਇਹਨੂੰ, ਭੱਜ ਕੇ ਕਿੱਥੇ ਜਾਏਗੀ? ਭਾਈ ਇਸ ਸਾਲੀ ਦਾ ਵੀ ਕੰਡਾ ਕੱਢਦੇ ਆ। ਛੱਡ ਦੇ ਮੈਨੂੰ, ਨਹੀਂ ਨਹੀਂ, ਰੱਬ ਦੇ ਵਾਸਤੇ ਛੱਡ ਦੇ ਮੈਨੂੰ, ਨਹੀਂ ਨਹੀਂ, ਰੱਬ ਦੇ ਵਾਸਤੇ ਛੱਡ ਦੇ ਮੈਨੂੰ। ਤੈਨੂੰ ਰੱਬ ਦੇ ਵਾਸਤੇ ਛੱਡ ਦਿਆਂ, ਚੱਕੀਆਂ ਮੈਂ ਚੜਾ ਲਈਆਂ ਤੇ ਛੱਡ ਦਿਆ ਤੈਨੂੰ ਰੱਬ ਦੇ ਵਾਸਤੇ। ਹਾਂ ਭਾਈ, ਆਪਾਂ ਲੇਟ ਨਹੀਂ ਹੋ ਗਏ ਯਾਰ? ਬੜੀ ਗੁੱਸੇ ਚ ਲੱਗਦੀ ਹੈ ਭਾਬੀ। ਸੰਭਲ ਕੇ ਸੰਭਲ ਕੇ, ਹੋਰ ਵੀ ਲੋਕੀ ਵਸਦੇ ਨੇ ਦੁਨੀਆ 'ਚ,
ਸਿੰਘਾ ਮਿੱਟੀ ਨਾ ਚੁੱਕੀ ਰੱਖਿਆ ਕਰ ਹਰ ਵੇਲੇ। ਕੰਮ ਕਰ ਤਾਂ ਤੈਨੂੰ ਕੋਈ ਹੈ ਨੀ, ਅੱਜ ਚੁੰਦਰ ਵਰਗੇ ਮੂੰਹ ਨੂੰ ਚੱਕ ਕੇ ਸਾਰਾ ਦਿਨ ਤਾਂ ਫਿਰਦਾ ਰਹਿੰਦਾ ਆ। ਉਹ ਇਹ ਜਿਹੜਾ ਕੰਮ ਮੈਂ ਕਰ ਰਿਹਾ ਇਹ ਕੋਈ ਛੋਟਾ ਮੋਟਾ ਆ? ਉਹ ਹੈ ਕੋਈ ਮਾਈ ਦਾ ਲਾਲ ਜਿਹੜਾ ਮੇਰੀ ਜਸ ਪਿੱਛੇ ਗੇੜੀ ਮਾਰੇ? ਆਹੋ ਆਹੋ, ਤੈਨੂੰ ਹੀ ਘੜ ਕੇ ਵਾੜ ਚ ਵੜ ਗਿਆ ਸੀ ਰੱਬ, ਉਸ ਤੋਂ ਬਾਅਦ ਤਾਂ ਜੰਮਿਆ ਹੀ ਨਹੀਂ ਕੋਈ ਮਾਈ ਦਾ ਲਾਲ। ਉਹ ਹੋਰ ਕੋਈ ਜੰਮ ਵੀ ਕਿਵੇਂ ਪਊ ਜੱਟ ਦੇ ਬਰਾਬਰ? ਜੇ ਆਹੀ ਹਾਲ ਰਿਹਾ ਨਾ, ਹੱਥ ਮਲਦਾ ਰਹਿ ਜੂ ਜੱਟ। ਜਸ ਜੰਜ ਤਾਂ ਹੁਣ ਜੱਟ ਹੀ ਲੈ ਕੇ ਢੁੱਕੂ। ਇਹ ਮੂੰਹ ਤੇ ਮਸਰਾ ਦੀ ਦਾਲ। ਕਰਦੇ ਜੀਜੇ ਚ ਮੁਸਕ ਤਾਂ ਮਾਰਦਾ ਹੀ ਸੀ, ਭੈੜਾ ਰੰਗ ਵੀ ਮੁਸਕੀ ਹੋ ਗਿਆ। ਬੇਜਾ ਬੇਤਾਰੀ, ਮੈਨੂੰ ਕੀ ਪਤਾ ਤੂੰ ਸੇੜੇਗਾ ਤਾਂ ਤੇਰਾ ਜੀਜਾ ਮੇਰੇ ਤੇ ਵਟ ਖਾਊਗਾ, ਕਹੂਗਾ ਤੇਰੇ ਭਰਾ ਸੇੜਦੇ ਆ। ਜੀਜਾ ਤੂੰ ਸੱਚੀ ਵਟ ਖਾ ਜਾਂਦਾ? ਚੱਲ ਸਾਲਾ ਜੀਜੇ ਦਾ ਮਾਰਨ ਸਿਰ ਚ ਪਾਨਾ ਰੋਬੜਾ ਵੱਧ ਮਸਾਲੇ ਦੇ। ਬੇਜਾ ਵੇ, ਜੀਜੇ ਸਾਲੇ ਚ ਝੇਡਾ ਤਾਂ ਹੁੰਦੀ ਹੈ, ਤੂੰ ਐਵੇਂ ਮੇਰੇ ਭਰਾਵਾਂ ਨੂੰ ਝਿੜਕੀ ਜਾਂਦਾ। ਬਹਿ ਜਾ ਲੁਤਰੋ, ਬਹਿ ਜਾ, ਮੈਂ ਜਾਣਦਾ ਸਾਰੇ ਚੰਦ ਪਾਣ ਵਾਲਿਆਂ ਨੂੰ, ਇਹ ਵਿਹਲੇ ਬਹਿ ਕੇ ਖਾਣ ਵਾਲੇ ਆ। ਚੱਲ ਤੂੰ ਖੇਤ ਵਿੱਚ ਜਾ ਕੇ ਨਾ, ਕਾਹਦੀ ਖਾਤਰ ਬੁਲਾਇਆ? ਚਲੋ ਘਾਹ ਮਾਰ ਜਾ ਕੇ, ਤੇ ਤੂੰ ਬਈ ਵੱਟਾਂ ਸਾਫ਼ ਕਰੋ, ਤੇ ਮੈਂ ਟਰੈਕਟਰ ਜਾ ਕੇ ਨਾ ਹਲ ਵਾ ਕੇ ਸੁਹਾਗਾ ਮਾਰਨਾ ਉਹ ਤੋਂ ਬਾਅਦ। ਜੀਜਾ ਲੋਕ ਤਾਂ ਆਉਂਦੇ ਹੁੰਦੇ ਵੀ ਆਪਾਂ ਤਾਂ ਸੁਹਾਗੇ ਤੇ ਚੜੇ ਮਾਰਨੀ ਹੁੰਦੇ, ਤੂੰ ਤਾਂ ਫੇਰ ਟਰੈਕ ਤੇ ਚੜ ਕੇ ਸੁਹਾਗਾ ਫੇਰੇਗਾ। ਉਹ ਸਾਨੂੰ ਤਾਂ ਹੋਰ ਹੀ ਲੋਕ ਰਿਸ਼ਤਾ ਕਰਨ ਵਾਲੇ ਬਥੇਰੇ ਆ, ਟਿਕ ਜਾ ਕਰੋ, ਚਲੋ ਕਰੋ ਕੰਮ। ਚੱਲ ਪੈਰ ਪੁੱਟ ਲੈ ਹੁਣ। Oh.
ਸਾਡੀ ਜ਼ਮੀਨ ਤੇ ਕਿਉਂ ਕਬਜ਼ਾ ਕਰਦੇ ਜੀ? ਰੱਬ ਦਾ ਕੰਮ ਕਹੋ। ਤੇਰੀ ਚੁੰਨੀ ਰੱਬ ਦੀ ਦਿੱਤੀ ਹੈ, ਇੱਥੋਂ ਦਾ ਰੱਬ ਆਇਆ ਬੱਕਰ ਸਿੰਘ। ਮਾਫ ਕਰ ਦੇ ਯਾਰ। ਆ 5 ਮਿੰਟ ਦੇ ਵਿੱਚ ਵਿੱਚ ਆਪਣੇ ਟੱਬਰ ਨੂੰ ਲੈ ਕੇ ਇੱਥੋਂ ਦਫਾ ਹੋ ਜਾ, ਨਹੀਂ ਤਾਂ ਮੈਂ ਵੱਡ ਕੇ ਤੇਲ ਚ ਤਲ ਕੇ ਹਰੀ ਕੇ ਪੱਤਣ ਸਿੱਟ ਦਿਆਂਗਾ। ਬਾਈ ਜੀ ਤੁਸੀਂ ਆਰਾਮ ਕਰੋ, ਮੈਂ ਸੰਭਾਲਦਾ ਇਹਨਾਂ ਨੂੰ। ਆ ਨਹੀਂ ਛੋਟੇ, ਪਤਾ ਨਹੀਂ ਅੱਜ ਤੈਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਮੰਜਾ ਡਾ ਬੈਠੀ ਹੈ, ਚੱਲ। ਸੱਚ ਬੋਲਦਾ? ਹਾਂਜੀ ਸਰਦਾਰ ਜੀ, ਮਿੱਟੂ ਨੇ ਜ਼ਮੀਨ ਵੇਚਣ ਦੇ ਨਾਲ ਸਾਡੇ ਨਾਲ ਧੋਖਾ ਕੀਤਾ ਸਰਦਾਰ ਜੀ। ਅੱਜ ਉਹ ਪਰੇ ਬੰਦੇ ਨੇ ਭੇਜ ਕੇ ਸਾਡੇ ਨਾਲ ਕੁੱਟ ਮਾਰ ਕਰਾਈ ਤੇ ਸਾਨੂੰ ਕੁੱਟ ਕੇ ਭਜਾ ਦਾ। ਅਸੀਂ ਤਾਂ ਕਿਸੇ ਜੋਗਰੇ ਨਹੀਂ ਰਹੇ ਸਰਦਾਰ ਜੀ, ਬਰਬਾਦ ਹੋ ਗਏ ਅਸੀਂ। ਸਾਡੀ ਮਦਦ ਕਰੋ ਸਰਦਾਰ ਜੀ, ਅਸੀਂ ਬਰਬਾਦ ਹੋ ਗਏ ਸਰਦਾਰ ਜੀ। ਸਰਦਾਰ ਜੀ ਥਾਣਾ ਬੰਦਾ ਸੱਚਾ ਹੈ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ, ਇਸ ਵਿਚਾਰੇ ਨਾਲ ਤਾਂ ਹੋਇਆ ਹੀ ਤੱਕਾ ਹੈ। ਸਾਡੇ ਹੁੰਦਿਆਂ ਕਿਸੇ ਮਜ਼ਲੂਮ ਨਾਲ ਧੱਕਾ ਨਹੀਂ ਹੋ ਸਕਦਾ, ਇਹ ਗੱਲ ਸਾਰੀ ਦੁਨੀਆ ਜਾਣਦੀ ਹੈ। ਰੱਬ ਦੇ ਘਰੋਂ ਤਾਂ ਕੋਈ ਖਾਲੀ ਮੁੜ ਸਕਦਾ, ਪਰ ਦੁੱਲੇ ਦੇ ਘਰੋਂ ਨਹੀਂ। ਜਾਓ, ਤੁਹਾਡੀ ਲੋੜ ਹੋਈ ਤਾਂ ਬੁਲਾ ਲਾਂਗੇ। ਅੱਛਾ ਜੀ, ਦੇਖਣ ਨੂੰ ਤਾਂ ਸਾਡੇ ਵਾਲੀ ਲੱਗਦੇ ਆ। ਓਏ ਨਾਲੇ ਸਾਲੇ ਲਿੱਤਰ ਖਾਂਦੇ ਰਹੇ, ਨਾਲੇ ਬੋਲਣੋਂ ਨਹੀਂ ਹਟੇ। ਓਏ ਲੱਛਣ ਤਾਂ ਸੋਡੇ ਵਾਲੇ ਲੱਗਦੇ ਸੀ। ਓ ਠੀਕ ਕਿਹਾ ਬਾਈ, ਠੀਕ ਕਿਹਾ। ਕੌਣ ਹੈ? ਅੱਛਾ ਤੁਸੀਂ ਆਓ ਲੰਡੂ ਬਦਮਾਸ਼, ਜਿਹੜੇ ਥਾਣੇ ਦੀ ਜ਼ਮੀਨ ਤੇ ਕਬਜ਼ਾ ਕਰੀ ਬੈਠੇ ਹੋ। ਇਹ ਕੰਮ ਦਲੇਰ ਮਰਦੀ ਕਰਦੇ ਨੇ, ਕਬਜ਼ੇ ਲੈਣੇ ਤੀਵੀਆਂ ਦਾ ਕੰਮ ਨਹੀਂ ਹੁੰਦਾ। ਇਹ ਤਾਂ ਮੈਂ ਸੋਚ ਰਿਹਾ ਕਿ ਇਹ ਕੰਮ ਤੀਵੀਆਂ ਨੇ ਕਦੋਂ ਕਦਾ ਕਰਨਾ ਸ਼ੁਰੂ ਕਰ ਦਿੱਤਾ। ਲੱਗਦਾ ਤੇ ਨਹੀਂ। ਓਏ ਜੇ ਆ ਪੰਜਾ ਝੋਟੇ ਦੇ ਮਾਰਾਂ
ਤਾਂ ਚਾਰੇ ਲੱਤਾਂ ਧਰਤੀ ਚ ਗੱਡ ਲਿਆ। ਫਿਰ ਤੇਰੇ ਜੇ ਟੱਟ ਪੂੰਜੀਏ ਦੀ ਤਾਂ ਹੈਸੀਅਤ ਹੀ ਕੀ ਹੈ? ਹੈਂ, ਵਾਹ, ਸਵਾਦ ਆ ਗਿਆ। ਓਏ, ਮੈਂ ਤਾਂ ਸੋਚਦਾ ਸੀ ਕਿ ਪੰਜਾਬ ਦੀਆਂ ਮਾਵਾਂ ਨੇ ਸੂਰਮੇ ਜੰਮਣੇ ਬੰਦ ਕਰ ਦਿੱਤੇ ਨੇ। ਕੋਈ ਤੇ ਮਿਲਿਆ ਜਿਹੜਾ ਬੁੱਗਰ ਸਿੰਘ ਦੇ ਸਾਹਮਣੇ ਖੜੇ ਹੋ ਕੇ ਇੰਨੀ ਗੱਲ ਕਰ ਸਕੇ। ਜੜੇ ਬੱਬਰ ਸ਼ੇਰ ਨੂੰ ਟੱਟ ਪੂੰਜੀਆ ਦੱਸਣ ਵਾਲਿਆ ਮਰਨ ਤੋਂ ਪਹਿਲਾਂ ਆਪਣਾ ਨਾਂ ਤੇ ਦੱਸ। ਨਾਂ ਦੱਸ ਆਏ, ਮੌਤ ਤੋਂ ਕਦੇ ਉਹਦਾ ਨਾਂ ਨਹੀਂ ਪੁੱਛੀਦਾ। ਤੇ ਜੇ ਮੈਂ ਦੱਸ ਦਿੱਤਾ ਤਾਂ ਤੇਰਾ ਮੂਤ ਨਿਕਲ ਜਾਣਾ। ਕਈ ਸੂਰਮੇ ਮੈਂ ਆਪਣੇ ਪੈਰਾਂ ਥੱਲੇ ਰੌਂਦ ਕੇ ਉਹਨਾਂ ਨੂੰ ਵਿੱਚੋਂ ਚੀਰ ਕੇ ਧਰਤੀ ਦੇ ਵਿੱਚ ਗੱਡ ਚੁੱਕਿਆ, ਉਹਨਾਂ ਦੇ ਸਿਵੇ ਬਾਲ ਚੁੱਕਿਆ। ਛੋਟਿਆ, ਇਹ ਤੇਰਾ ਭੁਲੇਖਾ, ਉਹ ਕੋਈ ਸੂਰਮੇ ਨਹੀਂ ਹੋਣੇ, ਝੋਨਾ ਝੂਣਾ ਲਾਉਣ ਵਾਲੇ ਪਈਏ ਹੋਣੇ। ਅੱਛਾ, ਤੇ ਹੁਣ ਤੇਰਾ ਵਾਹ ਇੱਕ ਜੱਟ ਦੇ ਪੁੱਤ ਨਾਲ ਪੈ ਚੁੱਕਿਆ, ਜਿਹਦਾ ਨਾਂ ਸੁਣ ਕੇ ਮੌਤ ਵੀ ਪਾਸਾ ਵੱਟ ਜਾਂਦੀ ਹੈ। ਜੱਟ ਦਾ ਪੁੱਤ, ਆਏ ਜਨਾਨੀਆਂ ਵਾਂਗੂ ਫੈਣ ਹੀ ਪਾਏ ਜਾਏਗਾ ਕਿ ਕੁਛ ਕਰਕੇ ਵੀ ਦਿਖਾਏਗਾ। ਓਏ ਬਦ ਜਾਤਾ, ਤੇਰੀ ਇੰਨੀ ਹਿੰਮਤ ਕਿ ਤੂੰ ਮੇਰੇ ਬਾਈ ਦੇ ਸਾਹਮਣੇ ਭੌਂਕੇ? ਓਏ ਠੋਕ ਦਿਆਂ ਨਹੀਂ। ਖੜੋ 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 ਖੜੋ। ਓ ਬਾਈ, ਕਰਦਾ ਸਾਲੇ ਦਾ ਕੋਗਾ ਚਿੱਤ? ਨਹੀਂ, ਓ ਕੀ ਲਿਆ, ਇਹਦੇ ਨਾਲ ਮੈਨੂੰ ਹੀ ਕੱਟਾ ਕੱਟੀ ਕੱਢਣ ਦੇ। ਓਏ ਸਵਾਦ ਆ ਗਿਆ ਛੋਟੂ, ਮੇਰੀ ਵੀ ਬੜੇ ਚਿਰਾਂ ਤੋਂ ਰੀਝ ਸੀ ਮੈਨੂੰ ਇਹੋ ਜਿਹਾ ਮਰਦ ਟੱਕਰੇ ਜਿਹੜਾ ਮੇਰੀ ਦੇਹ ਨੂੰ ਚੀਰ ਕੇ ਮੇਰੇ ਖੂਨ ਨਾਲ ਧਰਤੀ ਲਾਲੋ ਲਾਲ ਕਰ ਦੇਵੇ। ਕੀ ਬਾਤ ਹੈ ਛੋਟੇ, ਤੈਨੂੰ ਮੈਂ ਛੱਡਦਾ। ਓਏ ਰੁਕੋ ਰੁਕੋ, ਠੰਡੇ ਮੱਤੇ ਨਾਲ ਕੰਮ ਲਓ, ਕਾਨੂੰਨ ਨੂੰ ਆਪਣੇ ਹੱਥ ਹੀ ਨਾ ਲਓ। ਕੀ ਹੋਇਆ, ਕੀ ਹੈ, ਕੀ ਰੌਲਾ ਤੁਹਾਡੇ ਦੋਵਾਂ ਦਾ? ਹੁਣ ਕੀ ਹੈ, ਇਹਦਾ ਦਾਣਾ ਪਾਣੀ ਮੁੱਕ ਗਿਆ। ਹੈਂ ਚਾਚਾ,
चाचा तेनू किने गलत फहमी पाई है ठाणेदारा कि साडा कोई रौला है जे रौला नहीं तां इन्ना बग क्यों कट्ठा करी बैठे हो जिथे दो शेर कट्ठे होंदे ने उथे कदे कदे रौले पाए भी जांदे ने मलकीत जी जनाब रिपोर्ट लिख लिख दें जी नहीं रिपोर्ट लिखाई ते तू मैनू अंदर कर देना है ते फिर मैनू एहो जिहा दुश्मन कित्थों लब्भेगा ठाणेदारा ओए तू मेरी परवाह ना कर मैं कदे थाने कचहरियां दी वक्त नहीं मनी जे कोई कमी पेशी रह गई है तो हुणे कढ लैने ए ना समझी कि गल मुक गई है अगे तो जिथे भी मिलिया आ दिन तेरी जिंदगी दा आखरी दिन होवेगा छोड़े चाचा चाचा ओए मैं तेरी मुलाकात दी उड़ीक रखांगा जे ना मिलिया ता मैं आप लब लांगा बल्लिया मैं भी तुहाडे दोहां दी निकलन दी उड़ीक कर रहा मिंट मारो ते इत्थों तुरदे फिरदे नजर आओ दोनों ਪਨੋਇਆ ਲੱਖੇ ਦੀ ਹਾਲਤ ਬਹੁਤ ਖਰਾਬ ਹੈ ਇਹਨਾਂ ਨਾਲ ਆਪਾਂ ਫੇਰ ਕੱਢ ਲਾਂਗੇ ਕੱਟਾ ਕੱਟੀ ਪਹਿਲਾਂ ਲੱਖਾਂ ਸੰਭਾਲੀਏ ਸੰਭਾਲ ਲਾ ਤੇਰੇ ਵੱਡੇ ਮਰਦ ਨੂੰ ਕੁਛ ਨਹੀਂ ਹੁੰਦਾ ਚਾਚਾ ਸਰਦਾਰ ਜੀ ए नहीं रे की क्या है तू नहीं नहीं रे नहीं झूठ बोलता है तू झूठ बोलता है ए नहीं हो सकता झूठ बोलता है तू ए बुग्गर सिंह दा भरा है ए मैं तो पुछे बगैर नहीं मर सकता नहीं मर सकता डॉक्टर इनू जिंदा कर इनू जिंदा कर आए नहीं ते मैं तेरी रूह कट के एदे विच फूक देगा इनू जिंदा कर कुत्ते आ इनू जिंदा कर ओ कुत्तिया इनू जिंदा कर ओए छोटे अक्का खोल यार लाली इनू क्या अक्खा खोले छोटे तेनू मेरी सौ उठ यार नहीं ਚੱਕਤਾ ਬੁੱਗਰ ਦੇ ਭਰਾ ਨੂੰ ਚੱਕਤਾ
सिद्धी छाती च डिस्के डिस्के डिस्के। आज मैं भी जाऊं गुरुद्वारे, 2 रुपए दा मत्था टेकू पूरे 2 रुपए दा। सुन कुड़े गुरमीत करे, इना दा सारा टब्बर इना अंतरिया ने मारता सी, कला कला मुंडा सी, इना पढ़िया लिखिया सी, हुण बेचारा कंधा च टक्करा मार मार के पागल हो गया। नी बुगर क्या नाल ता ऐ होनी चाहिदी सी। नी चल नी पैणे, आपा की लेना, चल डंगर बच्चा भी सांभणा। इस खुशी दे मौके ते तोड़ियां जोरदार ताड़ियां दी गूंज विच तोड़े रूबरू है पंजाब दी मशहूर गायक जोड़ी प्रगट भागू ते रुखसार भागू। कुर्बान दिलदारा शेरा जे जिगरे, हाँ शेरा जे जिगरे ने हुंदे जट्टा दे लाके निभांदे सिरा नाल यारिया इज्जतां नूं दाग लगन ना दिंदे ने जान नालो वध अण खप यारिया। शेरा जे जिगरे ने हुंदे जट्टा दे लाके निभांदे सिरा नाल यारिया लाके निभांदे सिरा नाल कर लेंदे बंद वेख बूहे वारिया शेरा जे जिगरे ने हुंदे जट्टा दे लाके निभांदे सिरा नाल यारिया इज्जतां नूं दाग लगने ना दिंदे ने जान नालों वध अण खप यारिया। शेरा जे जिगरे ने हुंदे जट्टा दे लाके निभांदे सिरा नाल यारिया लाके निभांदे सिरा नाल यारिया लाके निभांदे सिरा नाल यारिया। जद मैं बैरी दी हैक च गोली मारी ना साले नू डिगदा देख के सची मेरा सिर खून बद गया। दिल नू तसली जी हुई है कि मैं चाचे दी मौत दा बदला ले लिया। ए सब तेरी बदौलत होया ते आ चख तेरी मखबरी दा इनाम। ओ पूरिया ना दी लोड़ ता है नहीं सी पर जे तू इन्हें मान ना दिना रख लेने और लोकां ना भावें लख गदारियां कीतियां होण पर थोड़े ना कीती वफादारी दा तां मुल मुड़दा। जे दुश्मणां दे घर दा इक इक जी दा मलिया मेट हो जाए आ साला कन्न दा पड़दा पटिया हजे तक लोट नहीं होया। नरैना कदे नहीं सी मरता ते सुच्चा कदे डाकू नहीं सी बनता। जे बलबीरो कुकर दी बुकर च ना जा पैंदी हाथ पा लिया जी इहनू गिरफ्तारी नहीं कहिंदे। कदे कदे बंदे दी जिंदगी चाणक ते जरूरत दा सवाल खड़ा हो जांदा है।
ਜੀ ਇਹਨੂੰ ਗਦਾਰੀ ਨਹੀਂ ਕਹਿੰਦੇ ਕਿਉਂਕਿ ਪਾਲਿਆ ਬੰਦੇ ਫੁੱਟਾਂ ਦੇ ਨਾਲ ਨਹੀਂ ਦਲੀਲਾਂ ਦੇ ਨਾਲ ਨਾਪੇ ਜਾਂਦੇ ਨੇ ਤੈਨੂੰ ਤੇਰੇ ਕੀਤੇ ਦਾ ਮੁੱਲ ਜ਼ਰੂਰ ਮਿਲੂਗਾ ਜ਼ਰੂਰ ਮਿਲੂਗਾ ਸਰਦਾਰ ਜੀ ਅਸੀਂ ਪੂਰੀ ਕੋਸ਼ਿਸ਼ ਕੀਤੀ ਪਰ ਛੋਟੇ ਸਰਦਾਰ ਜੀ ਦੇ ਕਾਤਲ ਦਾ ਕੋਈ ਪਤਾ ਨਹੀਂ ਲੱਗਿਆ ਜਿਸਨੇ ਮੇਰੇ ਭਰਾ ਨੂੰ ਮਾਰਿਆ ਹੈ ਜੇ ਉਹ ਇਸ ਧਰਤੀ ਤੇ ਜ਼ਿੰਦਾ ਹੈ ਤਾਂ ਮੈਨੂੰ ਹਰ ਸੂਰਤ ਕਾਤਲ ਚਾਹੀਦਾ ਦਿਨ ਰਾਤ ਇੱਕ ਕਰ ਦਿਓ ਜੀ ਸਰਦਾਰ ਜੀ ਸਤਿ ਸ੍ਰੀ ਅਕਾਲ ਦਲੀਪ ਸਿੰਘ ਤੇਰੇ ਭਰਾ ਦੀ ਮੌਤ ਦਾ ਸੁਣ ਕੇ ਬਹੁਤ ਦੁੱਖ ਹੋਇਆ ਉਹ ਤੂੰ ਫਿਕਰ ਨਾ ਕਰ ਉਹਦੇ ਕਾਤਿਲ ਚੌਧਰੀ ਤੋਂ ਬਚ ਨਹੀਂ ਸਕਦੇ ਸਾਲੇ ਪਤਾਲ ਵਿੱਚ ਕਿਉਂ ਨਾ ਲੁਕੇ ਹੁਣ ਉੱਥੋਂ ਵੀ ਕੱਢ ਲਿਆਊਂਗਾ ਉਹਨਾਂ ਨੂੰ ਤੇ ਲਿਆ ਕੇ ਕਾਨੂੰਨ ਦੇ ਸਾਹਮਣੇ ਖੜਾ ਕਰੂੰਗਾ ਬਸ ਤੂੰ ਇੱਕ ਵਾਰੀ ਬਿਆਨ ਲਿਖਾ ਦੇ ਠੋਕ ਕੇ ਗੱਲ ਸੁਣੋ ਚੌਧਰੀ ਬਹੁਤਾ ਡਰਾਮਾ ਕਰਨ ਦੀ ਲੋੜ ਨਹੀਂ ਦੁੱਲਾ ਤੇਰੇ ਲੂਲੇ ਲੰਗੜੇ ਕਾਨੂੰਨ ਦਾ ਮੁਹਤਾਜ ਨਹੀਂ ਜਿਹੜਾ ਸਬੂਤ ਤੇ ਬਿਆਨਾਂ ਦੀਆਂ ਵਿਸਾਖੀਆਂ ਤੇ ਚੱਲੇ ਦੁੱਲਾ ਖੁਦ ਇੱਕ ਕਾਨੂੰਨ ਹੈ ਆਪ ਹੀ ਥਾਣਾ ਕਚਹਿਰੀ ਤੇ ਆਪ ਹੀ ਜੱਜ ਹੈ ਬੰਦੇ ਲੱਭ ਲੈਣ ਦੇ ਫੈਸਲਾ ਵੀ ਮੈਂ ਆਪ ਹੀ ਕਰਨਾ ਦਲੀਪ ਸਿੰਘ ਮੇਰਾ ਇੱਕ ਮਸ਼ਵਰਾ ਹੈ ਤੈਨੂੰ ਭੁੱਲ ਕੇ ਵੀ ਕਾਨੂੰਨ ਨੂੰ ਕਦੇ ਆਪਣੇ ਹੱਥ 'ਚ ਨਾ ਲਈ ਭਰਾ ਨੂੰ ਤਾਂ ਗਵਾਹੀ ਚੁੱਕਿਆ ਤੂੰ ਕਿਤੇ ਆਪਣੇ ਆਪ ਨੂੰ ਇਹੀ ਜਿਹੀ ਮੁਸੀਬਤ 'ਚ ਨਾ ਫਸਾ ਲਈ ਜਿੱਥੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਵੇ ਤੇਰੇ ਵਾਸਤੇ ਓਏ ਬਹੁਤੀ ਸਿੱਖਿਆ ਨਾ ਦੇ ਚੱਲ ਤੁਰ ਤਾਂ ਬਣ ਇੱਥੋਂ ਮੇਰਾ ਦਿਮਾਗ ਪਹਿਲਾਂ ਹੀ ਬਹੁਤ ਚੱਕਰਾਇਆ ਹੋਇਆ ਕਿਤੇ ਕੋਈ ਕਾਰਾ ਨਾ ਕਰਾ ਦੀ ਮੈਥੋਂ ਚੱਲ ਤੂੰ ਠੀਕ ਹੈ ਦਲੀਪ ਸਿੰਘ ਮੈਂ ਚੱਲਦਾ ਅੱਗੇ ਤੇਰੀ ਮਰਜ਼ੀ ਕਿਵੇਂ ਚਾਰ ਛਿੱਲੜਾਂ ਖਾਤਰ ਲੇਲੜੀਆਂ ਕੱਢਦਾ ਫਿਰਦਾ ਬੋਲ ਵੀ ਪਏ ਹੁਣ ਕੁਛ ਦੇਖ ਕੀਰਤ ਸੁਣਿਆ ਮੈਂ ਚਾਚਾ ਜੀ ਬਾਰੇ ਦੁੱਖ ਵਾਲੀ ਗੱਲ ਆ ਪਰ ਮੇਰਾ ਵੀ ਤਾਂ ਕੋਈ ਦਿਲ ਹੈ ਪਤਾ ਕਿੰਨੇ ਦਿਨਾਂ ਤੋਂ ਉਡੀਕਦੀ ਸੀ ਹੁਣ ਮਿਲਿਆ ਤੇ ਆਈ ਮੂੰਹ ਬਣਾ ਕੇ ਬੈਠਾ ਉਹ ਕੀਰਤ ਬਾਈ ਜਿਹੜੀ ਗੱਲ ਕਰਨੀ ਹੈ ਕਰ ਲਾ ਯਾਰ ਜੱਸ ਇਹਨਾਂ ਜੱਟਾਂ ਵਿੱਚ ਤਾਂ ਇਹੋ ਜਿਹਾ ਕੁਝ ਚੱਲਦਾ ਹੀ ਰਹਿੰਦਾ ਤੂੰ ਚੁੱਪ ਕਰ ਜਾ ਬਿੱਜੂ ਅਜਿਹਾ ਹੁਣ ਨੂੰ ਕੀ ਹੈ ਪੱਦਰਕਾਰੀ ਹੈ ਚੱਸ ਚਾਚਾ ਸੀ ਉਹ ਮੇਰਾ ਮੈਨੂੰ ਬਹੁਤ ਪਿਆਰ ਕਰਦਾ ਸੀ ਮੈਂ ਸਮਝ ਸਕਦੀ ਹਾਂ ਤੂੰ ਹੌਸਲਾ ਰੱਖ ਕੀਰਤ ਆਏ ਨੀ ਦਿਲ ਛੱਡੀਦਾ ਉਹ ਬੱਚਾ ਇੱਧਰ ਆ ਹਾਂ ਬਾਬਾ ਮੈਨੂੰ ਚਾਹ ਦੀ ਬਾਟੀ ਪਿਆ ਦੇ ਤੇਰੀ ਜੈ ਜੈਕਾਰ ਹੋ ਜਾਣੀ ਹੈ ਲਿਆਉਣਾ ਬਾਬਾ ਜੀ ਮੈਨੂੰ ਇੰਜ ਲੱਗਦਾ ਜਿਵੇਂ ਤੇਰੇ ਮੇਦੇ ਵਿੱਚ ਗਰਮੀ ਹੁੰਦੀ ਹੈ ਤੈਨੂੰ ਮਰਦਾਨਾ ਕਮਜ਼ੋਰੀ ਹੈ ਤੈਨੂੰ ਫਿਰ ਪਹਾੜਾਂ ਤੋਂ ਲਿਆਂਦੀ ਹੋਈ ਜੜੀ ਬੂਟੀ ਦੀ ਦਵਾਈ ਦੇ ਦੀਏ ਹਾਂ ਬਾਬਾ ਜੀ ਫਿਰ ਤਾਂ ਮੈਨੂੰ ਵੀ ਦੇ ਦਿਓ ਕੋਈ ਗਿੱਦੜ ਸਿੰਘੀ ਬਾਬਾ ਜੀ ਬਾਬਾ ਸੀਰ ਵੀ ਹੈਗੀ ਆ ਗੱਲ ਸੁਣੋ ਕਹਿ ਲਿਆ ਤੈਨੂੰ ਪਤਾ ਖਾੜੇ 'ਚ ਕਿਸੇ ਨੇ ਜੰਟੇ ਦਾ ਘੋਗਾ ਚਿੱਤ ਕਰਤਾ ਹਾਂ ਕੀ ਆਉਣਾ ਤੂੰ ਉਹ ਖਾੜਾ ਲੱਗਿਆ ਹੋਇਆ ਸੀਗਾ ਚਾਂਟਾ ਵੀ ਗਿਆ ਸੀ ਤਿੜਿਆ ਤਿੜਿਆ ਮੁੱਛਾਂ ਨੂੰ ਵੱਟ ਦੇ ਕੇ ਖੜਾ ਸੁਣ ਆਂਦੇ ਆ ਭੀੜ ਚੋਂ ਹੀ ਕਿਸੇ ਨੇ ਹਿੱਕ 'ਚ ਮਾਰੀ ਦਮੂਕ ਆਪਾਂ
ਖੇਤੀ ਦੀ ਅੱਗੇ ਚੱਲਦੇ ਹਾਂ। ਲੈ ਬਾਬਾ ਬੱਲੇ ਬੱਲੇ। ਤੂੰ ਇੱਥੇ ਕੀ ਕਰਦਾ? ਜਿੱਥੇ ਫੁੱਲ ਤੇ ਉੱਥੇ ਭਾਰੇ। ਉਹ ਭਾਰੇ ਨਹੀਂ ਓਏ ਭੂੰਡ, ਤੇ ਜਿੱਥੇ ਭੂੰਡ ਉੱਥੇ ਛਿੱਤਰ। ਇਹ ਕੀ ਕਰਦੇ? ਅੱਛਾ ਤੂੰ ਇਹਨਾਂ ਦਾ ਰਾਖਾ, ਤੇ ਤੇਰੀ ਵੀ ਤਾਂ ਪੈੜ ਨੱਪਣੀ ਪੈਣੀ ਹੈ ਬਾਈ। ਕਹਿ ਤਾਂ ਠੋਕ ਦਿਆਂ। ਓਏ ਕੀ ਪਸੂੜੀ ਪਾਈ ਆ ਤੁਸੀਂ? ਚਲੋ ਕਿਉਂ ਲੜੀ ਜਾਂਦੇ ਹੋ? ਓ ਪੀਪੀ ਮਾਮਾ, ਤੂੰ ਇੱਥੇ ਵੀ ਫੁੱਟ ਪਿਆ। ਮਾਮਾ ਪੀਪੀ ਦਾ ਮਤਲਬ ਪਤਾ ਤੈਨੂੰ? ਪੰਜਾਬ ਪੁਲਿਸ। ਜਿਸ ਦਿਨ ਇਮਾਨਦਾਰ ਪੁਲਿਸ ਨਾਲ ਵਾਹ ਪੈ ਗਿਆ ਨਾ, ਫਿਰ ਤੈਨੂੰ ਮਾਮੇ ਨਹੀਂ ਸਾਰੇ ਫੁੱਫੜ ਲੱਗਿਆ ਕਰਨਗੇ। ਸਮਝ ਗਿਆ? ਚਲੋ ਆਪਦੇ ਆਪਦੇ ਘਰਾਂ ਨੂੰ ਚਲੋ। ਕੁੜੀਓ ਚਲੋ ਤੁਸੀਂ ਵੀ। ਹੈਲੋ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜਲਿਆ, ਕਿਵੇਂ ਪਿੰਡ ਸਾਹਿਬ? ਠੀਕ ਠਾਕ ਆ? ਸਭ ਠੀਕ ਹੈ ਬਾਈ ਜੀ। ਆਲਾ ਭਾਬੀ ਨਾਲ ਗੱਲ ਕਰ ਲੈ। ਲੈ ਭਾਬੀ। ਹੈਲੋ, ਕਿਵੇਂ ਹੋ ਜਸ਼ਨ? ਸਤਿ ਸ਼੍ਰੀ ਅਕਾਲ ਭਾਬੀ ਜੀ। ਪੈਰੀ ਪਹਿਨਾ ਜਿਉਂਦੇ ਵਸਦੇ ਰਹੋ। ਤੁਹਾਡੀ ਆਵਾਜ਼ ਨੂੰ ਕੀ ਹੋਇਆ ਭਰਜਾਈ? ਜੰਟੇ ਨੂੰ ਕਿਸੇ ਨੇ ਗੋਲੀ ਮਾਰਤੀ ਜਸ਼ਨ। ਹੈ? ਗੋਲੀ ਮਾਰਤੀ? ਬਸ ਤੈਨੂੰ ਪਤਾ ਹੀ ਹੈ ਇਹਨਾਂ ਦੇ ਕੰਮਾਂ ਕਾਰਾਂ ਦਾ। ਜਸ਼ਨ ਤੂੰ ਛੇਤੀ ਘਰ ਪਰਤਿਆ। ਮੈਂ ਘਰ ਕਿਵੇਂ ਆਵਾਂ? ਜਿੱਥੇ ਰਿਸ਼ਤਿਆਂ ਦੀ ਕਦਰ ਨਾ ਹੋਵੇ ਨਾ, ਉੱਥੇ ਆਉਣ ਨੂੰ ਦਿਲ ਨਹੀਂ ਕਰਦਾ ਭਰਜਾਈ। ਤੂੰ ਹੁਣ ਮੈਨੂੰ ਹੋਰ ਰਵਾਵੇਂਗਾ? ਪਰ ਮੈਂ ਵੀ ਮਜਬੂਰ ਹਾਂ। ਲਿਆ ਬੇਬੇ ਮੈਨੂੰ ਦੇ ਫੋਨ, ਮੈਂ ਕਰਦਾ ਚਾਚੇ ਨਾਲ ਗੱਲ। ਉਹ ਚਾਚਾ, ਮਾਂ ਜਦੋਂ ਵੀ ਤੈਨੂੰ ਫੋਨ ਕਰਦੀ ਹੈ ਤੂੰ ਹਮੇਸ਼ਾ ਇੱਦਾਂ ਹੀ ਕਿਉਂ ਬੋਲਦਾ ਆ? ਉਹ ਨਹੀਂ ਕੀਰਤ ਪੁੱਤਰਾ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਤੂੰ ਹੁਣ ਚੁੱਪ ਕਰਕੇ ਘਰ ਆ ਜਾ, ਨਹੀਂ ਤਾਂ ਤੂੰ ਜਦੋਂ ਵੀ ਮੈਨੂੰ ਬੁਲਾਵੇਂਗਾ ਮੈਂ ਨਹੀਂ ਤੇਰੇ ਨਾਲ ਬੋਲਣਾ। ਉਹ ਕੀਰਤ, ਤੇਰੇ ਵਿੱਚ ਤਾਂ ਮੇਰੀ ਜਾਨ ਵੱਸਦੀ ਹੈ, ਤੂੰ ਤਾਂ ਮੇਰਾ ਸ਼ੇਰ ਪੁੱਤ ਹੈ, ਮੇਰਾ ਯਾਰ ਆ ਤੂੰ। ਤਾਂ ਫਿਰ ਮੈਂ ਕਹਿੰਦਾ ਆ ਆ ਜਾ ਯਾਰ ਚਾਚਾ। ਠੀਕ ਆ ਕੀਰਤ ਪੁੱਤਰਾ, ਮੈਂ ਦੇਖਦਾ। ਠੀਕ ਹੈ, ਹੁਣ ਤੂੰ ਜਹਾਜ਼ ਖਰੀਦਣਾ ਆ? ਦੇਖ ਚਾਚਾ, ਤੇਰੇ ਇਹ ਬਹਾਨੇ ਮੈਂ ਕਈ ਵਾਰ ਸੁਣ ਚੁੱਕਿਆ, ਤੈਨੂੰ ਕਿਤੇ ਆਪਣਿਆਂ ਦੀ ਯਾਦ ਨਹੀਂ ਆਉਂਦੀ? ਉਹ ਯਾਦ ਤਾਂ ਬਥੇਰੀ ਆਉਂਦੀ ਆ ਕੀਰਤ ਪੁੱਤਰਾ, ਚੱਲ ਆਪਾਂ ਇਹਦੇ ਬਾਰੇ ਫੇਰ ਗੱਲ ਕਰਦੇ ਹਾਂ। ਚੰਗਾ ਯਾਰ ਚਾਚਾ ਫਿਰ। ਇਸ਼ਕ ਨੇ ਦਸਤਕ ਦਿਲ ਤੇ ਦਿੱਤੀ, ਤੇ ਕਾਇਨਾਤ ਨੇ ਗੱਲ ਸੁਣਾਈ, ਵੇਖ ਤੇਰੇ ਆਪ ਉਤਰ ਕੇ ਪਰੀਅਸ। ਵਾਹ ਅਰਸ਼ੋਂ ਉਤਰੀ ਪਰੀ, ਮੈਨੂੰ ਆਵਾਜ਼ ਦੇ ਲਈ। ਚੰਗਾ ਆ ਜਾਵਾਂਗੀ, ਯਾਦ ਕਰਕੇ ਬੁਲਾ ਲਈ। ਠੀਕ ਹੈ ਠੀਕ ਹੈ, ਹਾਂ ਠੀਕ ਹੈ ਚੰਗਾ ਆ ਜਾਵਾਂਗੀ। ਮਰ ਗਈ ਮੈਂ। ਮੈਂ ਕਿਹਾ ਜੀ ਗਲਤੀ ਹੋ ਗਈ, ਮੈਂ ਤੁਹਾਨੂੰ ਦੇਖਿਆ ਨਹੀਂ। ਨਾ ਤੇਰੇ ਕੋਈ ਮਗਰ ਲੱਗਿਆ? ਤੈਨੂੰ ਕੁੜੀ ਨਹੀਂ ਦੇਖੀ ਹੈਗੀ? ਐਡੇ ਐਡੇ ਖੋਪੇ ਲਾਇਆ, ਦੱਸੋ ਕਿੱਥੋਂ ਤੈਨੂੰ। ਲਓ ਜੀ ਖੋਪੇ ਲਾ ਕੇ ਗਲਤੀ ਮੰਨ ਲੈਨੇ ਆ। ਐਡੀ ਲੰਬੀ ਲੰਜੀ ਕੁੜੀ ਤੈਨੂੰ ਦਿਸੀ ਨੀ? ਫਿਰ ਵਿਹੜੇ ਵਾਲੇ ਕਹਿੰਦੇ ਸਿਮਰ ਬਾਲਾ ਬੋਲਦੀ ਆ। ਨਾ ਬੋਲਾਂ ਨਾ ਤਾਂ ਹੋਰ ਕੀ ਕਰਾਂ, ਨਾਲੇ ਮੇਰੀਆਂ ਪਾਥੀਆਂ ਖਿਲਾਰਤੀ ਆ, ਹੁਣ ਕਹਿੰਦਾ ਜੀ ਗਲਤੀ ਹੋ ਗਈ। ਲਓ ਜੀ ਹੁਣ ਦੋਵੇਂ ਤਰੀਕੇ ਨਾਲ ਗਲਤੀ ਮੰਨ ਲਈ ਆ, ਖੋਪੇ ਲਾ ਕੇ ਵੀ ਤਾਂ ਖੋਪੇ ਲਾ ਕੇ ਵੀ। ਤੁਸੀਂ ਫੇਰ ਗੁੱਸਾ ਕਰੀ ਜਾਂਦੇ ਹੋ। ਨਾ ਗੁੱਸਾ ਨਾ ਕਰਾਂ ਤਾਂ ਹੋਰ ਕੀ, ਮੈਂ ਗਿੱਧਾ ਪਾਵਾਂ? ਉਹ ਤੂੰ ਤਾਂ ਹੀ ਚੜੀ ਜਾਂਦੀ ਹੈ, ਤੇਰੀਆਂ ਪਾਥੀਆਂ ਡਿੱਗੀਆਂ, ਕਿਤੇ ਸੋਨੇ ਦੀਆਂ ਮੋਹਰਾਂ ਤਾਂ ਨਹੀਂ ਡਿੱਗ ਪਈਆਂ? ਸੋਨੇ ਦੀਆਂ ਮੋਹਰਾਂ ਮੈਂ ਚੁੱਲ੍ਹੇ 'ਚ ਪਾਉਣੀਆਂ, ਮੈਨੂੰ ਤਾਂ ਆਪਣੀਆਂ ਪਾਥੀਆਂ ਦੀ ਭਾਅ ਕਰਦਾ ਕਿ ਨਮੂਨਾ ਜਿਹਾ ਨਾ ਹੋਵੇ। ਦੇਖੋ ਜੀ ਹੁਣ ਤੁਸੀਂ ਬਾਹਲਾ ਬੋਲੀ ਜਾਂਦੇ ਹੋ। ਉਹ ਤੈਨੂੰ ਨਹੀਂ ਪਤਾ ਇਹ ਕੌਣ ਹੈ?
हवेली आले सरदार दलीप सिंह दा छोटा वीर है जशन। हाय नी मैं मर जा हवेलियां दा काका। वो करमू वो एहो जा केड़ा टीका लग गया ओदे, वो तो तितरी हो गई। भाई ये तो मैनू भी नहीं पता ओदे केड़ा टीका लग गया, जेड़ा उनू समझ आ गया ते हाली तक मैनू नहीं समझ आया। चल आपां समझ के की लेना जेड़ी गल ही ना समझ आवे। तैनू समझ पैना ही नहीं करमू, आ तैनू मैं समझाना। सौ रब दी मैं पता होंदा हवेली वाले सरदारां दा काका, मैं क्यों बोलदी। कुड़ी बाई जी विच बजी, बाई जी कुड़ी विच बजे ते पाथियां खिलर गया ते टोकरा मैनू की चकाता, मैनू नहीं समझ आई। सिमर कौरे तेरी जबान भी बाली लपर लपर कर दी है। आपा समझ के की लेना। सिमरी आज नहीं तू बचती, इतना घर तक पहुंच गए। आ लो जी तुहाडा समान, ते एक बारी फिर तो गलती मानदे आ जी, माफ कर देना। चल बेकरमो। हाय शुक्र है रब दा किसी ने नहीं देखा, नहीं तो बेबे ने मेरी गुत्ती पट देनी सी, होर चित्रण था हो जांदी। नहीं सी तू तुसी कल्लियां कल्लियां खेली जानी हो, मैनू भी खिला लो। देख नहीं सी मेरे तू बहुता रौला पांदी है, पहला मेरी मित्त है। जे तू छेती छेती खेलेंगी ताही तो मेरी मित्त आऊगी, फिर सहेलियां कहंदियां सिमर बाला बोल दिया। वाखरू केड़ा कंजर कहंदा तू बोलदी बथेरा, तेरे मुँह च दा जीव नहीं, असी सारियां तां कमलियां दा टोला, बस तू ही सियाणी जम्मी है तेरे बेबे ने। नी भैने मेते दा चल, तू भी तेदे वांगू जवा ही नहीं बोलदी। चंगा ठीक है तू भी बाहरी चतरौना बन, कल नू बगाने घर जाना, कुड़ियां नू घट ही बोलना चाहिदा, बेबे कहंदी है। नी भैने पहला मैनू मित खेल लैन दे, मैं कम जाना। ले हुण तू भी कर ला रांझा राजी। दीपी आपा की लेना देखी जान दे, इता हवेली वाले दा मुंडा ना, फिर इत्थे क्यों खड़ा है। मैनू की पता खड़ा रहन दे, सारा पिंड ही इन्हां दा, आपा की लेना आपा अपना खेल दे आ। भाई अज फिर ना इत्थों कोई पंगा पै जावे, मैथों तां उछले वी जाना इक लत्त ते होड़ा है ना जी, आपा खिसके इत्थों। क्यों डरी जाना एवें, कल तो वो को पाथियां का टोकरा सी, अज तक खाली हथे है, नाले कित्थे होया फोड़ा तेरे। भाई कसूती थां ते होया जी। नी सिमरो नी तेरा बेड़ा गर्क जे, तू तो ना घरे वड़ी ना, सारा दिन जवाकड़ियां ना कौले कछदी फिरदी है। नी मैं तो तेनू हट्टी ते गुड़ लैण घल्लिया सी, तू इत्थे आके जवाकड़ियां ना पीचो खेडी जानी है। बेबे कहंदी कमित ला जा। हाँ गप्पी किसे थां दी। नी घर दा काम जे मैं ही सिर सड़ाउणा सी ते तैनू पाल के कोठे जिहड़ी काहदे लई करिया, चल करे दसदी आं तेरे प्यो नूं मैं। बेबे चल। नी वी वारी समझाया तैनू वी घर दे काम नूं वी माड़ा मोटा ध्यान दे लिया कर, क्यों तपाई रखदी है, हुण तू घरों बाहर पैर पट के दिखाई, जे तेरी गुत ना पट्टी तां मेरा नां वी गोलो ना जाणी। करमू अजकल दियां कुड़ियां ते मां प्यो दा काफी दाबा है यार। चल चल दस दिया तेरे प्यो नूं। बेबे गल छड़ दे, बेबे गल छड़ दे। ना इनू कुछ समझाया कर, कोठे जिड्डी होगी हट्टी ते भेजा सी गुड़ लैण, जवाकां ना खेडणो हजे नहीं हटदी। एवें ना बहुता झिड़किया कर मेरी धी नूं, आही चार दिन खेडण दे ने मेरी सिमर दे, नाले गल सुन, ए धी नहीं तेरा पुत्तर है पुत्तर। मेरी गल सुन, होर दो सालां नूं इहनूं ब्याह के किसे दे घरे नहीं भेजणा, ए छोटी नहीं रही हुण, जिहनूं कंधेड़ी चक्के मेला दिखा लिआउंदा सी, मटियार होगी मटियार,
अगले तो आखणगे भी मां प्यो ने मत नहीं दिती। देख ले बापू, बेबे सोचती है कि जिम्मे मैंने तेरी पग का ख्याल ही नहीं। देखा मैं तेनू आख्या सी ना, मेरा पुत्र बहुत सियाणा। शाबाश पुत्र, शाबाश, जाओ खेडो। नहीं सिमरो, मेरी गल तां सुन। हाय वे रब्बा, की करा मैं इस कुड़ी दा। बोलो, तियां मापियां दे कर जिन्ना हस खेड़ लैन उन्ना ही थोड़ा। पता नहीं इन्हां चिड़ियां दे लेखां विच रब ने की लिखिया। ਕਿਹੜਾ ਭੰਗੜਾ ਪਾ ਰਹੇ ਹੋ ਤੁਸੀਂ? ਇਹ ਭੰਗੜਾ ਨਹੀਂ ਜੀ, ਮੈਂ ਤਾਂ ਗਾਰਾ ਮਿਧ ਰਹੀ ਹਾਂ। ਗਾਰਾ ਮਿਧ ਰਹੇ ਹੋ? ਅੱਛਾ, ਇਕੱਠੇ ਦੋ ਦੋ ਕੰਮ, ਨਾਲੇ ਗਾਰਾ ਅਤੇ ਨਾਲੇ ਭੰਗੜਾ। ਇਹਨੂੰ ਕਹਿੰਦੇ ਨੇ ਗਾਰਾ ਭੰਗੜਾ। ਅੱਜ ਬੇਬੇ ਬਾਪੂ ਮਾਸੀ ਕੋਲ ਗਏ ਹੈ। ਬੇਬੇ ਕਹਿੰਦੀ ਰਹਿੰਦੀ ਤੂੰ ਘਰ ਦਾ ਕੰਮ ਨਹੀਂ ਕਰਦੀ। ਮੈਂ ਸੋਚਿਆ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਗਾਰੇ ਨਾਲ ਕੰਧੋਲੀਆਂ ਹੀ ਲਿਪਦਾ। ਅੱਛਾ, ਤਾਂ ਫਿਰ ਸਾਨੂੰ ਵੀ ਸਿਖਾ ਦਿਓ ਗਾਰਾ ਭੰਗੜਾ। ਨਾ ਤੁਹਾਨੂੰ ਸਿੱਖਣ ਦੀ ਕੀ ਲੋੜ ਹੈ, ਤੁਹਾਡੇ ਤਾਂ ਪੱਕੀ ਹਵੇਲੀ ਹੈ ਨਾ। ਇਹਦੀ ਜ਼ਰੂਰਤ ਕੱਚੇ ਕੋਠੇ ਵਾਲਿਆਂ ਨੂੰ ਹੁੰਦੀ ਹੈ। ਕਦੇ ਪੱਕੀਆਂ ਹਵੇਲੀਆਂ ਵਾਲਿਆਂ ਨੂੰ ਵੀ ਪੁੱਛ ਕੇ ਵੇਖੋ ਕਿ ਉਹਨਾਂ ਦਾ ਰੱਬ ਕੱਚਿਆਂ ਘਰਾਂ ਦੇ ਵਿੱਚ ਹੀ ਵਸਦਾ ਹੈ। ਤੇ ਆ ਜਾਓ ਫਿਰ। ਇੱਕ ਸੀ ਚਿੜੀ,
एक सी कां दोनों ने सांझी पैली बीजी सी। ओ कहन लगी चिड़ी कहंदी आ जा कावा आपां बाजरा बीजिए। मेरे मन के हिला दे तू को खुश नहीं हुंदा तू नहीं बाबू पैरी मुझे पौनागा ठुम ठुम करदा आनागा। ओ का फेर भी ना आया। फेर चिड़ी कहन लगी भी आ जा कावा आपां पानी लाइए बाजरे नूं। कहंदा चल चिड़िए मैं आनागा पैरी मोजे पौनागा ठुम ठुम करदा आनागा। जस आ खड़का कादा होया आ बिल्ली ता नहीं आ गई। बेबे बिल्ली नहीं आ बिल्ला है। कोई नहीं मैं भजौनी आ इनू। चप्पल मार के भजा दे रोज दूध तो पी जांदा है। ओ तू क्यों डरी जानी आ मेरे वाल देख। तली ते जान तर के आया तेरे लिए। किन्ने दिन हो गए तू आई क्यों नहीं। जिन्ना चर तेनू देखा ना साली शरीर नू भी थोड़ जी लगी रहिंदी है। तू भी ना पागल है तू छेती जाए तो इत्थे ना आया कर। ओ जानना जानना यार एक बुक्की ता दे दे। तेनू शर्म नहीं आती पागल बच जाए तू। ओ दे दे यार एक चल छेत जागदे रहो जागदे रहो। साली डरने वाली आवाज भी नहीं निकलती। ओ तेरी ओए टेंपू ओके यार मैं चलता। चंटे नु किने मारिया नहीं तो मैं तेरा खून पी जाऊंगा। कुछ दस दे काने कातल कौन है। दस काने कातल कौन है दस दे नहीं तो मैं तेरी कंडी मरोड़ देनी है। दस दस मेरा मरना तन हो गया अज अज मेरा मरना तन हो गया। नहीं किलिया तेनू कुछ नहीं हुंदा मैं तेनू मर नहीं देना। किलिया भाई भाई अज मैं अपनी वफादारी दा सबूत दे चलिया। वफादारी दा सबूत दे चलिया भाई। किलिया किलिया की गल है लाली किथे भज रहे। मैं काली चठाणी दा रा मैनु जान दे नहीं तो नहीं तो की है? नहीं तो की सालिया दो टके दिया हरामखोर पुलसिया तेरी ये हिम्मत तू साडे टुकड़ियां ते पलन वाला कुत्ता है। कुत्ता जे चाहवा तो हुणे ठोक दियां। नहीं यार लाली चल चलिए गल सुना चौधरी अपनी औकात च रिहा कर नहीं तो बोरी च पा के नहर च सुट देंगे। चल लाली चौधरिया लमनिया ਕਿਹੜੀਆਂ ਸੋਚਾਂ ਚ ਪਏ ਹੋ ਸਰਦਾਰ ਜੀ। ਕੁਛ ਨਹੀਂ ਮੈਂ ਕੀਲੇ ਬਾਰੇ ਸੋਚ ਰਿਹਾ ਸੀ। ਕੀਲੇ ਬਾਰੇ ਸੋਚ ਕੇ ਤਾਂ ਕਲੇਜਾ ਮੂੰਹ ਨੂੰ ਆਉਂਦਾ ਸਰਦਾਰ ਜੀ। ਜੇ ਅੱਜ ਕੀਲਾ ਤੁਹਾਡੀ ਆਈ ਮੌਤ ਨਾ ਮਰਦਾ
ਤਾਂ ਉਸ ਘਰ ਦੀ ਜਗ੍ਹਾ ਇਸ ਘਰ 'ਚ ਬਹਿਣ ਪੈਣੇ ਸੀ। ਹਾਂ, ਕੀਲਾ ਆਪਣੇ ਲੂਣ ਦਾ ਹੱਕ ਅਦਾ ਕਰ ਗਿਆ। ਕੀਲਾ ਤਾਂ ਸਦਾ ਹੀ ਤੁਹਾਡਾ ਵਫ਼ਾਦਾਰ ਸੀ, ਪਰ ਉਸਦੇ ਜਿਉਂਦੇ ਜੀ ਤੁਸੀਂ ਉਸਦੀ ਕਦਰ ਨਹੀਂ ਪਾਈ। ਸਰਦਾਰ ਜੀ, ਤੁਹਾਡੇ ਇੱਕ ਫੈਸਲੇ ਨੇ ਸਿਮਰ ਅਤੇ ਜਸ਼ਨ 'ਚ ਵਿਛੋੜੇ ਪਾਤੇ। ਮੈਂ ਮੰਨਦਾ ਕੀਲਾ ਮੇਰਾ ਵਫ਼ਾਦਾਰ ਸੀ, ਪਰ ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਨਹੀਂ ਲੱਗਦੀ ਸਰਬੋ। ਚੱਲ ਠੀਕ ਹੈ, ਮੈਂ ਉਹਦੇ ਘਰ ਹੋ ਕੇ ਆਉਣਾ। ਹਾਂ ਠੀਕ ਹੈ, ਜਾਓ। ਬਾਪੂ ਕਿੱਥੇ ਚੱਲੇ ਹੋ? ਮੈਂ ਕੀਲੇ ਦੇ ਘਰ ਹੋ ਕੇ ਆਉਂਦਾ ਸੀ। ਚਲੋ ਫਿਰ ਮੈਂ ਵੀ ਚੱਲਦਾ। ਚੱਲ ਆ ਜਾ। ਸਾਡਾ ਮਾਮਾ ਧੀਆਂ ਦਾ ਕੋਈ ਵੱਲੀ ਵਾਰਸ ਨਾ, ਮੈਂ ਤੇਰੀ ਕੋਠੇ ਜਿੱਡੀ ਬਜੜੀ। ਬਸ ਕਰ ਜਾ ਸਿਮਰੀ। ਸਤਿ ਸ੍ਰੀ ਅਕਾਲ ਸਰਦਾਰ ਜੀ। ਕੀਲੇ ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਉਸਦੀਆਂ ਕੁਝ ਜ਼ਿੰਮੇਵਾਰੀਆਂ ਜ਼ਰੂਰ ਪੂਰੀਆਂ ਕਰ ਸਕਦੇ ਹਾਂ। ਜਲਿਆ ਜੀ? ਜੀ ਬਾਈ ਜੀ। ਕਿਸੇ ਹੋਰ ਚੀਜ਼ ਦੀ ਵੀ ਲੋੜ ਹੋਵੇ ਤਾਂ ਹਵੇਲੀ ਆ ਜਾਇਓ। ਪਾਪਾ ਪਾਪਾ, ਮੈਨੂੰ ਮੇਰੇ ਪਿਤਾ ਜੀ ਦਾ ਲੇਖ ਕਰਵਾ ਦਿਓ। ਥੋੜ੍ਹਾ ਜਿਹਾ ਤਾਂ ਮੈਂ ਕਰ ਲਿਆ, ਬਾਕੀ ਸਾਰਾ ਕਰਵਾ ਦਿਓ। ਚੱਲ ਚੱਲ ਦੱਸ, ਪਹਿਲਾਂ ਮੇਰੇ ਬੱਚੇ ਨੇ ਲਿਖਿਆ ਕੀ ਹੈ ਦੱਸ। ਹਾਂ ਪਾਪਾ ਸੁਣਾਉਂਦੀ ਹਾਂ। ਮੈਨੂੰ ਮੇਰੇ ਪਿਤਾ ਜੀ ਬਹੁਤ ਪਿਆਰ ਕਰਦੇ ਹਨ। ਉਹ ਤਾਂ ਕਰਦੇ ਹੀ ਨੇ। ਉਹ ਇੱਕ ਚੰਗੇ ਆਦਮੀ ਹਨ। ਉਹ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰਦੇ ਹਨ। ਉਹ ਕਿਸੇ ਤੋਂ ਰਿਸ਼ਵਤ ਨਹੀਂ ਲੈਂਦੇ। ਜਹਨ ਜਨਾਬ। ਆ ਮਲਕੀਰ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਕੀ ਗੱਲ ਜਨਾਬ, ਅੱਜ ਡਿਊਟੀ 'ਤੇ ਹੀ ਨਹੀਂ ਆਏ? ਪਰੇਸ਼ਾਨੀ ਹੈ ਯਾਰ। ਜਨਾਬ, ਜਦ ਇਨਸਾਨ ਜ਼ਿਆਦਾ ਪਰੇਸ਼ਾਨ ਹੋਵੇ ਤਾਂ ਕੁਛ ਫੈਸਲੇ ਵਕਤ 'ਤੇ ਛੱਡ ਦੇਣੇ ਚਾਹੀਦੇ। ਸ਼ਾਇਦ ਤੂੰ ਠੀਕ ਕਹਿ ਰਿਹਾ। ਜੀ ਜਨਾਬ। ਚੜਾ ਤਾ ਗੱਡੀ। ਹਾਂ ਬਾਈ ਜੀ, ਪਾਲਾ ਕਾਣਾ ਸਾਲਾ ਸਾਡਾ ਬੰਦਾ ਹੋ ਕੇ ਸਾਡੇ ਰਾਜ ਖੋਲਣ ਲੱਗਿਆ ਸੀ। ਬਾਪੂ ਕੜਤਾ ਕੰਡਾ ਸਾਲੇ ਦਾ, ਤੇ ਨਾਲ ਵੈਰੀ ਦੇ ਚਮਚੇ ਦਾ ਵੀ। ਮਲਕੀਤ ਸਿੰਘ। ਹਾਂਜੀ। ਮੈਂ ਹਫ਼ਤੇ ਵਾਸਤੇ ਬਾਹਰ ਜਾ ਰਿਹਾ, ਪਿੱਛੋਂ ਜਿੰਨੇ ਵੀ ਪੈਂਡਿੰਗ ਕੇਸ ਹਨ। ਜੀ ਜਨਾਬ। ਉਹਨਾਂ ਸਾਰਿਆਂ ਦੀ ਤਫਤੀਸ਼ ਕਰਨਾ ਤੇਰਾ ਕੰਮ ਹੈ। ਮੈਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਵਾਂਗਾ ਜਨਾਬ। ਜਨਾਬ ਮੈਨੂੰ ਤੁਹਾਡੇ ਬਾਪੂ ਦੀ ਮੌਤ ਦਾ ਬਹੁਤ ਦੁੱਖ ਹੈ। ਮੈਂ ਉਸ ਸੰਬੰਧ ਵਿੱਚ ਤੁਹਾਡੇ ਬਿਆਨ ਲਿਖਣਾ ਆ। ਕੋਈ ਬਿਆਨ ਨਹੀਂ ਲਿਖਾਉਣੇ ਮੈਂ। ਜੇ ਤੁਸੀਂ ਕੁਝ ਕਹੋਗੇ ਨਹੀਂ, ਅਸੀਂ ਤੁਹਾਡੀ ਮਦਦ ਕਿਵੇਂ ਕਰਾਂਗੇ?
मैं सिर्फ तुहाडी सहायता लई आया। नहीं चाहिदी सानू किसे दी कोई भी मदद, रब दा वास्ता चले जाओ तो। पर बीबा मैं तुहाडे अगे हाथ जोड़दी आ, सानू कल्ले छड़ दो। एक वारी फिर सोच लो, तुहाडे द्वारा दित्ते गए बयान मैनू तुहाडे बापू दे कातलां तक पहुंचाउण विच मदद करनगे। मैं तुहाडे अगे हाथ जोड़दी आ, सानू कल्ले छड़ दो, साडे तुहाडी मदद दी कोई लोड़ नहीं, चले जाओ इत्थों। चल जसवीर। करमू, तू तो चाचा जी दे बहुत नेड़े सी ना यार, ये जशन चाचे ते सिमर दा की चक्कर सी, तेनू तो सारा पता ही होना ना। बाई जी सिमर नू बहुत सच्चा प्यार करदे सी। बाई जी ने अपने प्यार दी गल सरदार जी नू दसी। अजो करदे आं गल। मैं क्या बाई जी, मैं तुहाडे नाल अपनी जिंदगी दे एक अहम फैसले बारे गल करनी है जी। हाँ बोल जशन, की गल है? बाई जी गल यह आ कि मैनू हो गया कुड़ी नाल प्यार, ते मैं उहदे नाल व्याह करवाउणा चाहुंदा। ये तो बड़ी चंगी गल है, पर वो कौन कुड़ी है, की खानदान है उहदा, किन्नी जमीन है उहनां कोल, किस रुतबे दे लोग है वो? बाई जी ये भी मैं सब कुछ दसदा, पर एक मुश्किल है। तू परवाह ना कर, जे कुड़ी वाले ने ना नुकर कीती तां पछुक लियावांगे उहनूं। बाई जी वो अपने कीले दी कुड़ी है सिमरन। की कीले दी कुड़ी? तेरा दिमाग तां ठीक है जशन, कित्थे आपां ते कित्थे हो? बाई जी मैं उसे कुड़ी नूं ब्याह के घर लैके आऊंगा ना, उही मेरी जिंदगी दी सब तो वड्डी खुशी होएगी। खुशी नहीं, लड़पणे विच लै गए फैसले हमेशा गलत हुंदे ने। ते जद छोटे गलत फैसला लैण, वड्डियां दा फर्ज हुंदा उहनां नूं रोकणा। तैनूं कदे किसे गल्लों रोकिया नहीं, रोकिया नहीं, ती नहीं पुत्तां वांग पालिया। सिमर तैनूं यह सोचना चाहीदा सी कि साडे कच्चे घरां वालिआं दी उहनां अगे हैसियत की है। हवेलियां वाले सरदारां दे बराबर दी हैसियत है इन्हां दी? कीला मेरा सिर्फ एक नौकर है। उन्होंने मैनू नौकर नहीं बल्कि टब्बर दा एक जी समझिया होया, ते मेरे जमीर ने उन्हां नू रब दा दर्जा दित्ता होया, ते रब दे बराबर होण दी कोशिश नहीं करी दी। ते मैं इन्हां नू अपने बराबर दा दर्जा नहीं दे सकता, इन्हां दी हैसियत मेरे पैरां च पई तूड़ तो ज्यादा कुछ भी नहीं। सरदार दे पैरां दी तूड़ मत्थे नाल लाउणी मैं अपनी खुशकिस्मती समझदा। साडे दादे पड़दादे उस परिवार दे सिरी रहे ने। तू साडे सिरी पाली दी धी नूं इस घर दी नूंह नहीं बना सकता। जुत्ती नूं किन्ने भी हीरे क्यों ना लगे होण, उह पैरां च पाउण दे ही कम आउंदी है, सिर ते नहीं रखी दी। जशन तू अपना राह बदल दे, नहीं तां नहीं तो मैं तेरी तौण वड के नेड़े च दब दियांगा। सोचांगा इस घर च कोई इलाज जम्मी ही नहीं। तू अपनी सोच हुण भी बदल दे। जे तू अपनी सोच ना बदली तां तैनूं हवेली छड के जानी पएगी, ते मेरा फैसला रब भी नहीं रोक सकता। बाई जी मैं भी अपना फैसला बदल नहीं सकता। जशन, बाई जी तुसी मेरे भरा दलीप सिंह नहीं हो, तुसी ते एक हंकारी घमंडी ते पत्थर दिल ओ इंसान हो जो इंसानां नूं इंसान ही नहीं समझदे। ते बाई जी तुसी सच्चे सुच्चे प्यार नूं
अमीरी ते गरीबी वाले पल्लियां च पा के तोल दे हो। बाई जी, कोई बंदा पैसे नाल ते डंडे दे जोर दे नाल अमीर नहीं बनता। बंदे दा दिल अमीर होना चाहिदा बाई जी, ताही ता दुनिया तुहानू कहिंदी है। दुल्ला पहली सरदार जी, हाथ इत्थे ही रोक दिओ। जशन नू अपनी जिंदगी दे फैसले लैण दा पूरा अधिकार है। इस हवेली दे फैसले सिर्फ दुल्ला लैंदा है। जे तू उस कुड़ी दा खेड़ा ना छड्या ता तैनू हवेली छड़नी पएगी। बह जा की लिया। की गल है की लिया, अज तेरिया नजर चुकिया क्यों है? भाई जी, मेरिया नजर आप जी दे मूहरे ना कदे उठिया ने ना कदे उठन गियां। आप जी दी सरदारी ते किले दी वफादारी जग जाहर है। सच्ची गल तां इह वी है सरदार जी, जदों किसे दुश्मन दा कंडा कढ़ना होवे तां किला हमेशा आप जी दे मूहरे होऊगा, अगे होऊगा। वफादारी दा इस तों वड्डा सबूत होर की हो सकदा है? तेरे दिल च की है किलिया, सही सही दस। भाई जी, अज मैनू खुद समझ नहीं आ रहा कि मैं की बोलदा ते क्यों बोलदा, की कहना चाहुंदा ते की कह रहा। पर समां आउण ते किला आप ते अपने परिवार नू तुहाडे तों निछावर कर सकदा। भाई जी, मैं बड़े चिर तों तुहाडा परछावां बन के तुहाडे नाल रह रहा। बस मैनू अपने आप तो वक ना करो भाई जी, वक ना करो, वक ना करो भाई जी। हुण तो जा, फिर गल करा। सत श्री अकाल। सिमरद बापू, रोटी खा ला तू। ले फड़ खा ले। भला रोटी नाल कादा वैर, जे तू ना ना खादी तो असी भी नहीं खानी। ओए, रोटी खाण जोगा मैनू छड्डिया? मैं पुत्ता तो वध प्यार कीता इनू, इन्हें तो मेरा मान ही तोड़ के रख दिता। शायद इन्हां दुखां तो डरदे ही कई मापे अपनियां धीआं नूं जमदे सार ही मार दिंदे सी। पर मैं तां इहनूं पुत्तां वांग पालिया, पर इहने तां मैनूं जिउंदे जी मार ही दित्ता। बापू! सिमर, सिमर, की होया पुत्त? की होया पुत्त? सिमर, की होया? बापू, मैनूं माफ कर दे बापू। मैं तो बहुत बड़ी गलती हो गई। मैं तेरे वो पुत मारी के दिखाऊंगी बापू। मैं पट गई अपने पुत नु माफ कर दे बापू। नी चंद्रिये, एक बारी आपदे प्यो दी पग वल ता वेदी। मैं पट गई सी बापू, अपने पुत नु माफ कर दे। तेरे हाथ दिए
ਮੇਰਾ ਬਾਬਲ ਗਰੀਬ ਲੱਗਾ ਰੱਖਦੀ ਦੰਦ ਤੋੜ ਮੇਰੇ ਸਿਮਰ ਕੀ ਗੱਲ ਤੂੰ ਮੈਨੂੰ ਦੇਖ ਕੇ ਰਾਹ ਕਿਉਂ ਬਦਲ ਲਿਆ ਜਿਹੜੇ ਰਸਤੇ ਤੇ ਆਪਾਂ ਚੱਲ ਰਹੇ ਹਾਂ ਜਸ਼ਨ ਉਹ ਚ ਕੰਡੇ ਕੰਡੇ ਹੈ ਤੇ ਮੈਂ ਇੱਕ ਗਰੀਬਣੀ ਤੁਹਾਡਾ ਪਿਆਰ ਦੇਖ ਕੇ ਨਾ ਪਾਟਾ ਗਈ ਸੀ ਪਰ ਇਹ ਮੇਰਾ ਭੁਲੇਖਾ ਸੀ ਮੈਂ ਚਾਹ ਕੇ ਵੀ ਇਸ ਰਸਤੇ ਤੇ ਚੱਲ ਨਹੀਂ ਸਕਦੀ ਤੂੰ ਗਰੀਬਣੀ ਕਹਿ ਕੇ ਆਪਣਾ ਪੱਲਾ ਝੜ ਰਹੀ ਹੈ ਜੇ ਅਮੀਰ ਘਰ ਦੇ ਵਿੱਚ ਮੇਰਾ ਜਨਮ ਹੋ ਗਿਆ ਤਾਂ ਇਹ ਮੇਰਾ ਕਸੂਰ ਹੈ ਔਰ ਮੈਂ ਤੈਨੂੰ ਬਹੁਤ ਬਹੁਤ ਪਿਆਰ ਕਰਦਾ ਸਿਮਰ ਜਸ਼ਨ ਤੇਰਾ ਤੇ ਮੇਰਾ ਤਾਂ ਕੁਝ ਦਿਨਾਂ ਦਾ ਹੀ ਪਿਆਰ ਹੈ ਪਰ ਮੇਰਾ ਤਾਂ ਮੇਰੇ ਬਾਪੂ ਨਾਲ ਵੀ ਵਰਿਆਂ ਤੋਂ ਵੀ ਪਹਿਲਾਂ ਦਾ ਮੈਨੂੰ ਅੱਜ ਵੀ ਯਾਦ ਹੈ ਕਿ ਮੇਰੇ ਬਾਪੂ ਨਾ ਕਿਵੇਂ ਮੈਨੂੰ ਮੇਲੇ ਕੰਧਾੜੇ ਚੁੱਕ ਕੇ ਲਿਜਾਂਦਾ ਸੀ ਜੇ ਮੈਂ ਬਿਮਾਰ ਹੋ ਜਾਂਦੀ ਨਾ ਪੂਰੀ ਪੂਰੀ ਰਾਤ ਮੈਨੂੰ ਬੁੱਕਲ 'ਚ ਲੈ ਕੇ ਬੈਠਾ ਰਹਿੰਦਾ ਸੀ ਕਿਤੇ ਵੀ ਜਾਣਾ ਹੁੰਦਾ ਮੈਨੂੰ ਗੋਦੀ ਚੁੱਕ ਕੇ ਲਿਜਾਂਦਾ ਕਿ ਕਿਤੇ ਮੇਰੇ ਪੁੱਤੇ ਪੈਰ ਨਾ ਦੁਖਣ ਲੱਗ ਜਾਣ ਤੂੰ ਹੀ ਦੱਸ ਮੈਂ ਉਹਨਾਂ ਪੈਰਾਂ ਥੱਲੇ ਆਪਣੇ ਬਾਪੂ ਦੀ ਪੱਗ ਕਿਵੇਂ ਰੋਲਦਾ ਮੈਂ ਤੇਰੀ ਸੋਚ ਦੀ ਬਹੁਤ ਕਦਰ ਕਰਦਾ ਸਿਮਰ ਪਰ ਮੈਂ ਜਿਹੜੇ ਸੁਪਨੇ ਆਪਣੀ ਜ਼ਿੰਦਗੀ ਜਿਉਣ ਦੇ ਲਏ ਹੋਏ ਹਨ ਮੈਂ ਉਹਨਾਂ ਨੂੰ ਚੱਕਣਾ ਚੂਰ ਨਹੀਂ ਹੋਣ ਦੇਵਾਂਗਾ ਜਸ਼ਨ ਮੈਂ ਮਿਰਜ਼ੇ ਦੀ ਸਾਹਿਬਾ ਵਾਂਗੂ ਆਪਣੇ ਬਾਪੂ ਦੀ ਪੱਗ ਮਿੱਟੀ 'ਚ ਨਹੀਂ ਰੋਲ ਸਕਦੀ ਅਤੇ ਮੇਰੀ ਮੰਗਣੀ ਹੋ ਚੁੱਕੀ ਹੈ ਤੈਨੂੰ ਸੌ ਲੱਗੇ ਮੇਰੀ ਤੈਨੂੰ ਮੈਨੂੰ ਛੱਡ ਕੇ ਜਾਣਾ ਪਵੇਗਾ ਮੇਰਾ ਇਸ਼ਕ ਮੇਰੇ ਇਸ਼ਕ ਦੀ ਚੋਲੀ ਪਰਦੇ ਮੇਰੇ ਇਸ਼ਕ ਦੀ ਚੋਲੀ ਪਰਦੇ ਹਾਂ ਮੇਰੇ ਅੱਥਰੂ ਛਮ ਛਮ ਵਰਦੇ ਮੇਰੇ ਇਸ਼ਕ ਦੀ ਚੋਲੀ ਪਰਦੇ ਮੈਨੂੰ ਇਸ਼ਕ ਦੇ ਵਰਗਾ ਕਰਦੇ ਮੈਨੂੰ ਇਸ਼ਕ ਦੇ ਵਰਗਾ ਕਰਦੇ ਜਿੰਨਾ ਇਸ਼ਕ ਕਦੇ ਨਹੀਂ ਕੀਤਾ ਜਿੰਨਾ ਜ਼ਹਿਰ ਕਦੇ ਨਹੀਂ ਪੀਤਾ ਜਿੰਨਾ ਇਸ਼ਕ ਕਦੇ ਨਹੀਂ ਕੀਤਾ ਜਿੰਨਾ ਜ਼ਹਿਰ ਕਦੇ ਨਹੀਂ ਪੀਤਾ ਉਹੀ ਇਸ਼ਕ ਤੇ ਤੋਹਮਤ ਕਰਦੇ ਚੋਲੀ ਪਰਦੇ ਹਾਂ ਮੇਰੇ ਅੱਥਰੂ ਛਮ ਛਮ ਵਰਦੇ ਮੈਨੂੰ ਇਸ਼ਕ ਦੇ ਵਰਗਾ ਕਰਦੇ ਮੈਨੂੰ ਇਸ਼ਕ ਦੇ ਵਰਗਾ ਕਰਦੇ ਉਹ ਕੀ ਗੱਲ ਚਾਚਾ ਯਾਰ ਤੂੰ ਅਚਾਨਕ ਕੈਨੇਡਾ ਜਾਣ ਦਾ ਪ੍ਰੋਗਰਾਮ ਬਣਾ ਲਿਆ ਕੀਰਤੀ ਯਾਰ ਮੈਂ ਕਿਹੜਾ ਹਮੇਸ਼ਾ ਲਈ ਜਾ ਰਿਹਾ ਕੋਈ ਜ਼ਰੂਰੀ ਕੰਮ ਪੈ ਗਿਆ ਮੈਂ ਗਿਆ ਤੇ ਬਸ ਆਇਆ ਚਾਚਾ ਯਾਰ ਬੇਬੇ ਤੂੰ ਹੀ ਰੋਕ ਲਾ ਚਾਚੇ ਨੂੰ ਚਾਚਾ ਤੂੰ ਕਿਉਂ ਜਾ ਰਿਹਾ ਚਾਚਾ ਮੈਂ ਕਿਹਾ ਤੂੰ ਨਹੀਂ ਜਾ ਸਕਦਾ ਚੱਲ ਵਿਸ਼ਰਾ ਬੇਬੇ ਤੂੰ ਕਿਉਂ ਨਹੀਂ ਰੋਕਦੀ ਚਾਚੇ ਨੂੰ ਬਸ ਕਰ ਹੈਲੋ ਉਹ ਕੀ ਹਾਲ ਆ ਯਾਰ ਚਾਚੇ ਦੇ ਮੇਰੇ ਹਾਲ ਤਾਂ ਠੀਕ ਹੈ ਤੂੰ ਸੁਣਾ ਤੇਰੇ ਕੀ ਹਾਲ ਆ ਪੁੱਤਰਾ ਚਾਚਾ ਦੋ ਖਬਰਾਂ ਆ ਪਹਿਲੀ ਤਾਂ ਇਹ ਕਿ ਕੀਲਾ ਬਾਪੂ ਦੀ ਆਈ ਮੌਤ ਮਰ ਗਿਆ ਹੈ ਹਾਂ ਦੂਜੀ ਇਹ ਆ ਕਿ ਸਿਮਰਨ ਨੇ ਹਜੇ ਤੱਕ ਵਿਆਹ ਨਹੀਂ ਕਰਵਾਇਆ ਤੇ ਇਹ ਤੂੰ ਮੈਨੂੰ ਕਿਉਂ ਦੱਸ ਰਿਹਾ ਉਹ ਚਾਚਾ
बाले ड्रामे ना कर, तेरी हुण सारी कहानी दा मैनू पता लग गया। हुण तां मैं सरवाला बन के तेरे नाल घोड़ी चढ़ूंगा। ओ नहीं कीरत, हुण मेरे कोलों आया नहीं जाना। चाचा चुप करके आ जा, तू मैनू रोंदे नू छड्ड गया सी ना, हुण जे किते मैं रुस गया तेनू हमेशा लई रवा देना मैं। पर गल तां बाई दी आ, तेनू मेरी सौं लगी जे तू हुण अगे बोलिया तां। बस हुण तू मेरे वास्ते ते चाची वास्ते घेंट जे कपड़े लैके आ जा, फिर आपां दोवें जावांगे चाची नू मिलन। चल ठीक है किरत, देखदा मैं ओना फिर मैं इंडिया, ठीक है। ओ आ कीती ना चाचा यारां वाली गल। दसो की जानदा। ਦੁੱਲਾ ਤਾਂ ਉਹਨੂੰ ਐਵੇਂ ਕਹਿ ਦਿੰਦੇ ਆ ਜੀ, ਸਹੀ ਨਾਂ ਤਾਂ ਉਹਦਾ ਦਲੀਪ ਸਿੰਘ ਹੈ, ਧਰਮ ਸਿਉਂ ਜੈਲਦਾਰ ਦਾ ਮੁੰਡਾ ਹੈ ਉਹ। पंगा तेनू भुगतना पौगा। छोड़ो मेरे किरत नू। ਦੁਸ਼ਮਣੀ ਪਾਈ ਹੈ ਦੁਲਿਆ, ਅਚਕ ਦੁਸ਼ਮਣੀ ਦੀ ਪਹਿਲੀ ਕਿਸ਼ਤ ਦਾ ਭੁਗਤਾਨ। ਯਾਦ ਰੱਖੀ ਤੇਰੇ ਸਾਰੇ ਵੰਸ਼ ਨੂੰ ਧਰਤੀ ਦੇ ਵਿੱਚ ਇੱਕ ਇੱਕ ਕਰਕੇ ਜਿਉਂਦਾ ਕੱਢਾਂਗਾ। ਯਾਦ ਰੱਖੀ
जशन उठना मेरे जशन खालो भाई जी लो खा लो तुहानू की फर्क पैना किसी के जम्मण जां मरन दे नाल फर्क तां उस मां नू पिया ना जिहदी कुक सुनी हो गई जशन तू किस नाल गल कर रहे हैं ए तेरे भाई सरदार दलीप सिंह नहीं ए तां कब्जे लैण वाला दुल्ला है ਤੁਸੀਂ ਜਦੋਂ ਹਵੇਲੀ ਤੋਂ ਬਾਹਰ ਜਾਂਦੇ ਸੀ ਮੈਂ ਛੱਤ 'ਤੇ ਖੜੀ ਹੋ ਕੇ ਤੁਹਾਨੂੰ ਵੇਖਦੀ ਸੀ ਪਤਾ ਨਹੀਂ ਵਾਪਸ ਆਉਂਗੇ ਕਿ ਨਹੀਂ ਪਰਿਵਾਰ ਦੇ ਕਿੰਨੇ ਜੀ ਤੁਹਾਡੇ ਕਬਜ਼ਿਆਂ ਦੀ ਬਲੀ ਚੜ੍ਹ ਗਏ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਗਈਆਂ ਕਿੰਨੀਆਂ ਸੁਹਾਗਣਾਂ ਰੰਡੀਆਂ ਹੋ ਗਈਆਂ ਕੀ ਖੱਟਿਆ ਇਹਨਾਂ ਕਬਜ਼ਿਆਂ ਤੋਂ ਕੀ ਇਸੇ ਨੂੰ ਆਖਦੇ ਹੋ ਸਰਦਾਰੀ ਸਰਦਾਰੀ ਆਖਦੇ ਹੋ ਦੁੱਲਾ ਭਾਵੇਂ ਬਾਹਰ ਦੀਆਂ ਸਾਰੀਆਂ ਲੜਾਈਆਂ ਜਿੱਤ ਗਿਆ ਹੋਵੇ ਪਰ ਪਰਿਵਾਰ ਨੂੰ ਹਾਰ ਗਿਆ ਏ ਹਾਰ ਗਿਆ ਏ ਕੀਰ ਭਾਬੀ ਜੀ ਭਾਬੀ ਜੀ ਯਾਰ ਚਾਚਾ ਕੀਰਤ ਕੀ ਕਰੀ ਜਾਂਦਾ ਯਾਰ ਤੂੰ ਉਹ ਇੰਨਾ ਵੱਡਾ ਹੋ ਗਿਆ ਹਾਲੇ ਵੀ ਜਵਾਕਾਂ ਵਾਂਗ ਕਰੀ ਜਾਂਦਾ ਯਾਰ ਮੈਨੂੰ ਤਾਂ ਸਵਾਦ ਜਿਹਾ ਨਹੀਂ ਆਉਂਦਾ ਤੇਰੇ ਨਾਲ ਪੰਗੇ ਲੈਣ ਤੋਂ ਬਿਨਾ ਨਾਲੇ ਯਾਰ ਤੇ ਨਾਲੇ ਚਾਚਾ ਉਹ ਇਹ ਤਾਂ ਬਸ ਹੁਣ ਇਦਾਂ ਹੀ ਆ ਮੇਰੀ ਮਾਂ ਦਾ ਪੁੱਤ ਮੇਰਾ ਭਰਾ ਮੇਰੇ ਪਿਓ ਦਾ ਭਰਾ ਮੇਰਾ ਚਾਚਾ ਉਹ ਆਪਣੀ ਯਾਰੀ ਪੱਕਮ ਪੱਕੀ ਤਿੰਨ ਤਿੰਨ ਰਿਸ਼ਤੇਦਾਰੀਆਂ ਆ ਉਹ ਗੱਲ ਸੋਹਣਾ ਮੇਰਾ ਖਸਮ ਬਣਿਆ ਰਹਿੰਦਾ ਲੱਤ ਪੜਾ ਕਰ ਉਹ ਇਹ ਤਾਂ ਹੁਣ ਲੱਤ ਵੀ ਇੱਦੀ ਰਹੋ ਤੇ ਜੱਫੀਆਂ ਵੀ ਇੱਦੀ ਪੈਣਗੀਆਂ ਜਸ਼ਨ ਓਏ ਜਸ਼ਨ ਉੱਠ ਮੇਰਾ ਵੀਰ ਆ ਵੇਖ ਸੂਰਜ ਗੋਡੇ ਗੋਡੇ ਚੜ੍ਹੇ ਪਏ ਅੱਜ ਬਾਪੂ ਦੀ ਬਰਸੀ ਹੈ ਮੈਂ ਚੱਲਦਾ ਤੇ ਤੂੰ ਤੇਰੀ ਭਾਬੀ ਨੂੰ ਲੈ ਕੇ ਮੜੀ ਤੇ ਆ ਜੀ ਠੀਕ ਆ ਬਾਈ ਜੀ ਠੀਕ ਆ ਸਰਦਾਰ ਜੀ ਅੱਜ ਸਵੇਰੇ ਸਵੇਰੇ ਕਿੱਥੇ ਦੀ ਤਿਆਰੀ ਹੈ ਸਰਬਜੀਤ ਤੂੰ ਵੀ ਤਿਆਰ ਹੋ ਜਾ ਆਪਾਂ ਬਾਪੂ ਜੀ ਦੀ ਮੜੀ ਤੇ ਮੱਥਾ ਟੇਕਣ ਚੱਲਣਾ ਇਸ ਤਰ੍ਹਾਂ ਤਾਂ ਮੈਨੂੰ ਮੇਰੇ ਸਰਦਾਰ ਦਲੀਪ ਸਿੰਘ ਜੀ ਬੁਲਾਉਂਦੇ ਸੀ ਜਦੋਂ ਮੈਂ ਨਵੀਂ ਨਵੀਂ ਵਿਆਹ ਕੇ ਆਈ ਸੀ ਅੱਜ ਤੋਂ ਬਾਅਦ ਤੈਨੂੰ ਤੇਰਾ ਦਲੀਪ ਸਿੰਘ ਹੀ ਮਿਲੂਗਾ ਸ਼ੁਕਰ ਹੈ ਰੱਬ ਦਾ ਸ਼ੁਕਰ ਮੈਂ ਚੱਲਦਾ ਜੀ ਤੂੰ ਤੇ ਜਸ਼ਨ ਆ ਜਾਓ ਪਿੱਛੇ ਠੀਕ ਹੈ ਜੀ Thank you.
ਭਾਬੀ ਜੀ ਬਾਈ ਕੁਝ ਬਦਲਿਆ ਬਦਲਿਆ ਨਹੀਂ ਲੱਗਦਾ? ਵਕਤ ਬੜਾ ਬਲਵਾਨ ਹੈ ਜਸ਼ਨ। ਬਾਈ ਜੀ ਅਸੀਂ ਵਾਰਦਾਤ ਵਾਲੀ ਥਾਂ ਤੇ ਪਤਾ ਕੀਤਾ। ਮੈਂ ਬੰਦੇ ਛੱਡ ਬਾਈ ਜੀ, ਜਲਦੀ ਕੋਈ ਸੁਰਾਗ ਮਿਲ ਜੂ। ਮੈਨੂੰ ਕੀਰਤ ਦੇ ਕਾਤਲਾਂ ਦਾ ਬਹੁਤ ਛੇਤੀ ਪਤਾ ਚਾਹੀਦਾ। ਜੀ ਬਾਈ ਜੀ। ਕਿਸੇ ਵੀ ਹਾਲਤ 'ਚ? ਜੀ ਬਾਈ ਜੀ। ਅੱਜ ਬਾਪੂ ਦੀ ਬਰਸੀ ਹੈ। ਜੀ ਚੱਲ ਮੜੀ 'ਤੇ ਹੋ ਆਈਏ। ਓਏ ਕੀ ਹੋਇਆ ਤੈਨੂੰ ਅੱਜ? ਪੈਰ ਕਿਉਂ ਪਿਛਾ ਖਿੱਚ ਲਿਆ? ਤੈਨੂੰ ਪਤਾ ਨਹੀਂ ਬਾਪੂ ਦੀ ਮੜੀ 'ਤੇ ਦੀਵਾ ਜਗਾ ਕੇ ਆਉਣਾ ਅੱਜ? ਸ਼ਾਬਾਸ਼ ਬੇਟਾ। ਘੋੜਾ ਅੜੀ ਕਰ ਰਿਹਾ ਬਾਈ ਜੀ, ਮੈਨੂੰ ਕੋਈ ਅਪਸ਼ਗਨ ਲੱਗਦਾ। ਫਿਕਰ ਨਾ ਕਰ ਜੈ ਲਿਆ, ਦੁੱਲੇ ਦੇ ਕਦਮ ਜਿੱਧਰ ਨੂੰ ਵੀ ਵੱਧ ਜਾਣ, ਮੌਤ ਵੀ ਆਪਣਾ ਰਸਤਾ ਬਦਲ ਦਿੰਦੀ ਹੈ। ਚੱਲ ਆ ਚੱਲੀਏ। ਜੀ ਬਾਈ ਜੀ। ਚੱਲ ਕਿ ਦੁੱਲੇ ਜੱਟ ਦੇ ਦਰਸ਼ਨ ਕਰਕੇ ਕੋਈ ਦੌਰਾ ਦੂਰਾ ਪੈ ਗਿਆ ਤੈਨੂੰ? ਛੋਟੇ ਦਲੀਪਿਆ ਆ ਦੇਖ ਤੇ ਪਛਾਣ ਮੈਨੂੰ ਮਖਾ ਹੋਣਾ। ਵਰੇ ਹੋ ਗਏ, ਮੈਂ ਕਦੇ ਹੱਸਿਆ ਨਹੀਂ, ਪਤਾ ਕਿਉਂ? ਕਿਉਂਕਿ ਮੇਰੇ ਹਾਸੇ ਮੇਰੀ ਹਿੱਕ ਦੇ ਵਿੱਚ ਅੰਗਾਰੇ ਬਣ ਚੁੱਕੇ ਨੇ। ਜਵਾਲਾਮੁਖੀ ਬਣ ਚੁੱਕੇ ਨੇ। ਇਹਦਾ ਮੂੰਹ ਕਾਲਾ ਕਰਕੇ, ਇਹਦੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ, ਖੋਤੀ ਤੇ ਬਿਠਾ ਕੇ ਸਾਰੇ ਪਿੰਡ ਦਾ ਗੇੜਾ ਲਵਾਓ। ਜੇ ਫਿਰ ਵੀ ਕਿਤੇ ਇਹਨਾਂ ਪੱਚੀਆਂ ਪਿੰਡਾਂ ਵਿੱਚ ਨਜ਼ਰ ਆਵੇ ਤਾਂ ਇਸ ਨੂੰ ਗੋਲੀ ਮਾਰ ਦਿੱਤੀ ਜਾਵੇ। ਤੇ ਹੁਣ ਉਹਨਾਂ ਦੇ ਫਟਣ ਦਾ ਟਾਈਮ ਆ ਗਿਆ। ਛੋਟੇ ਦਲੀਪਿਆ, ਮੈਂ ਆਪਣੇ ਬਾਪੂ ਦੀ ਬੇਇੱਜ਼ਤੀ ਦਾ ਬਦਲਾ ਤੇਰੇ ਤੋਂ ਜ਼ਰੂਰ ਲਵਾਂਗਾ। ਮੈਂ ਜ਼ਰੂਰ ਵਾਪਸ ਆਵਾਂਗਾ ਦਲੀਪਿਆ, ਮੈਂ ਜ਼ਰੂਰ ਆਵਾਂਗਾ। ਅੱਛਾ ਤਾਂ ਤੂੰ ਉਹਦੀ ਗੰਦੀ ਔਲਾਦ ਹੈ? ਨਾਂ ਦਾ ਸੁੱਚਾ ਤੇ ਕਿਰਦਾਰ ਦਾ ਲੁੱਚਾ ਸੀ ਤੇਰਾ ਪਿਓ, ਤੂੰ ਉਸ ਘਟੀਆ ਨਸਲ ਚੋਂ ਹੈ। ਛੋਟੇ ਖਬਰਦਾਰ, ਜੇ ਇੱਕ ਵੀ ਲਫ਼ਜ਼ ਮੇਰੇ ਬਾਪੂ ਦੇ ਖਿਲਾਫ ਬੋਲਿਆ ਤਾਂ ਮੈਂ ਤੇਰੇ ਚੀਥੜੇ ਉਡਾ ਦਿਆਂਗਾ, ਸਮਝ ਗਿਆ? ਉਦੋਂ ਵਕਤ ਤੇਰੇ ਬੇਗੈਰ ਪਿਓ ਦਾ ਸੀ, ਅੱਜ ਵਕਤ ਦੀ ਡੋਰ ਬੁੱਗਰ ਸਿੰਘ ਦੇ ਹੱਥ 'ਚ ਹੈ, ਸਮਝਿਆ? ਓਏ ਜੇ ਤੇਰਾ ਵਕਤ ਹੁੰਦਾ ਤਾਂ ਤੂੰ ਪਹਿਲੀ ਗੋਲੀ ਭਨੋਈਏ ਦੀ ਹਿੱਕ 'ਚ ਮਾਰਦਾ। ਯਾਦ ਰੱਖ, ਤੇਰੇ ਵਰਗੇ ਚਵਲ ਬੰਦੇ ਦੇ ਹੱਥ ਰੱਬ ਕਦੇ ਮੈਦਾਨ ਨਹੀਂ ਦਿੰਦਾ। ਮਾਰਾਂਗਾ, ਜ਼ਰੂਰ ਮਾਰਾਂਗਾ, ਤੇਰੀ ਇਹ ਖੁਆਇਸ਼ ਵੀ ਮੈਂ ਜ਼ਰੂਰ ਪੂਰੀ ਕਰੂੰਗਾ ਛੋਟੇ। ਓ
चलिया। जी भाई जी। तो चिर साहर लला, फिर तेरी बारी है। मेरे बापू दी जिल्लत परी मां दा बदला अजे बाकी है। मैं अजे भी तेरे भरा नूं छड्ड सकदा, पर एक ही शर्त है कि मैं तेरा सिर अपने कदमां विच झुकिया देखना चाहुंदा। तेरा गुरूर अपने कदमां विच टुटिया देखना चाहुंदा। ओए मेरे बाई दी गर्दन रब तो बिना कदे किसे अगे नहीं चुकी। चलिया, अजे भी वक्त है छोटे, मेरे पैर तेरा सिर छोटे। नहीं भाई जी, भाई जी नहीं, नहीं भाई जी। दुल्ला ते दूजे पासे वैरियां दा वग। वैरी ये समझदे आ कि दुल्ला चुक गया, पर ओ ए नहीं जानदे कि दुल्ला किस शह दा नां है। अजे तक अपने पुत्र ते अपने भरा नूं मरवा के तेरी गैरत नहीं जागी। हाय Yeah.
स्वाद आ गया है। मैनू तेरे नाल वध स्वाद आ गया चोरिया। सस्रीकार। भाई की होया? भाई केले मरा तेनू? भाई किसे ने मारा? खड़ जो तेरे जशन ना मेरे विदा। भाई ना मेरे वीरा, तू इस राह ते ना चली। जे बापू जी ने मैनू रोकया होंदा शायद मेरा भी आ हशर ना होंदा। तू ठीक आखदी सी सरबो, की खट्टिया मैं इन्हां कब्जिया चो, करदा आखरी चिराग भी बजा बैठा। सैकड़े किले जमीन तो मैं बना ली, पर आखरी वक्त दुल्ला खाली हाथ ही जा रहा है। मैं तेरे नाल भी कदे तो प्यार दियां गल्लां ना कीतियां सरबो। सर सर इन्हां दा अंत इस तरह ही होना सी। सर ये मैं की वेख रहे? जो तेनू बहुत पहला देखना चाहिदा सी। मैनू माफ कर दी मेरे वीरा, जिंदगी दे फैसले हुण तू आप ही लई। सरबो सतार जी। नहीं भाई तू नहीं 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 जा सकता तू। माफ कर दे, माफ कर। सखनी चोली खाली पलड़े किथे बह गयो आके, अणमुलियां दा तां तो सब कुछ नहीं भाई, बह गयो आप लुटा। कोई खाली हथी जांदा मैं भी देख लिया अजमा के, कल तक बनिया सी रब फिरदा
लुट लुटा के हुण बह गयो लुट लुटा के कुड़ी सुलफे दी लाड वरगी हो एक गबरू चटान वरगा ਚਟਾਨ ਵਰਗਾ ਮੇਰੇ ਦਿਲ ਵਿੱਚ ਵਸਦਾ ਜਾ।